सत श्री अकाल जगबाणी टीवी वेख रहे सारे ही दर्शकों का स्वागत। मैं हाँ रमनदीप सिंह सोढ़ी। पंजाबियों का या कह लो कि तुसी भारतीयों का प्रवास करन दा सिलसिला कोई नवा नहीं है। कई सालों तो जिहड़ा भारती ने प्रवास करते आ रहे हैं। एक दौर सी विदेशी मुल्कां दे अंदर कि जदों रोटी पूरी करनी भी बड़ी औखी सी, अपने परिवारों का दरगुजर करना बड़ा औखा सी। पर कह लो कि तुसी भारतीयों की सिखां दी पंजाबियों की मेहनत इस कदर रंग लैके आई है कि विदेशी मुल्कां दे विच उन्होंने सिर्फ अपनी प्राप्ति के झंडे ही बुलंद नहीं किए बल्कि समाज सेवा के झंडे भी बुलंद किए ने। इस वक्त असी न्यूजीलैंड के ऑकलैंड शहर के गुरद्वारा श्री कलगीधर साहिब टाकानीनी विखे मौजूद हाँ और इत्थे भी साडे नाल एक अजिही शख्सियत मौजूद है जिहड़ी कि समाज सेवा के माध्यम तो एक वड्डा नाम जानी जाती है। सिखां ते किते भी कोई दिक्कत आउंदी है तां मोहरी बन के, चाहे गुरु घर होवे, चाहे कमेटियां होण, सुप्रीम सिख सोसायटी होवे, तां वध चढ़ के ये योगदान पाउंदे ने। मेरे नाल ने सरदार दलजीत सिंह जिहड़े कि सुप्रीम सिख सोसायटी के स्पोक्सपर्सन ने, इस वक्त साडे नाल मौजूद ने और जिहड़ियां लोकल 25 गुरु घरां दीआं कमेटियां ने उहनां दे इहे प्रधान ने। इन्हां तों जाणदे आं इन्हां दी निजी जिंदगी दा सफ़र ते नाल ही जानण दी कोशिश करांगे कि आखिरकार किस तरह यह संभव हो सकया है कि विदेशी मुल्कां च जिथे कह लो कि तुसीं $5 की भी किरस की जाती है, इत्थे फिर लखां ते करोड़ां रुपयां दे विच लोकां दी मदद किवें हो रही है। दलजीत सिंह जी, सब तो पहला तो बहुत बहुत स्वागत थोड़ा। वाहिगुरू जी का खालसा, वाहिगुरू जी की फतह। वाहिगुरू जी का खालसा, वाहिगुरू जी की फतह। भाजी, मैं चाहूँगा जानना थोड़े कोलों कि तुसीं इत्थे कदों मूव होंगे हो और पंजाब तो तुहाड़ा पिछोकड़ कित्थों दा? मैं कपूरथले तो पिंड सैफलाबाद तो जी, पर मैं न्यूजीलैंड 1999 आ गया सी ते 33 साल तो वध टाइम जिहड़ा हो चुका है न्यूजीलैंड ते, बहुत ज़्यादा जंग एज आ गया सी जी। 33 साल का समा सुभाविक है, मेरी 34 साल उम्र है ते तुहानू 33 साल इत्थे आया नू हो गया है। उत्थे बैठिया नौजवानों कह लो या अजकल दे मुंडियां नू ये लगता है भी डालर दरख्तां नू लगे है ते बड़ा सौखा हो गया। बेशक थोड़े वर्गे पुराने लोगों ने आके इत्थे हालात सिखावें किए है तां ही संभव हो सकया गया जहाज भर भर के इत्थे आ रहे है। जो तुसीं इत्थे लैंड किए सी दलजीत जी, उस वक्त के हालात की सी ते किहड़ियां चीज़ां पिंडे ते हड़ाउणियां पईयां? बहुत ज़्यादा, हुण तो बहुत ज़्यादा डिफरेंस है। उदों तो साडी कम्यूनिटी सारी 700 दे करीब सी न्यूजीलैंड दे विच। दस्तार वाला एक बाजार वजदी लंघ जांदा, सारे पुछदे फिरदे सी कि कौण है इह, ते मैं उदों भी अमृतधारी सी जदों, क्योंकि मैं बचपन च अमृत छक लिया सी, उदों ही नहीं, मैं तो बहुत छोटे हुंदे ने अमृत छक लिया सी। इस करके बस इको अरदास सी कि जिहड़ी आ उह सिक्खी नाल ही रहे। थोड़ा औखा सी उस टाइम ते, बट इको हमिल्टन दे विच पहला गुरु घर जिहड़ा उदों बणिया सी ते इत्थे ऑकलैंड दे विच उदों ओटाहू गुरद्वारा साहिब जिहड़ा थोड़ा टाइम ही होया सी इस्टैबलिश होए नूं। अच्छा। ते आण के असीं हमिल्टन रहे हां जी फिर थोड़ा चिर, पर उदों तों ही तकरीबन साल क बाद ही असीं संस्थावां दे विच जिहड़ा कम करना शुरू कर दिता। हरेक दा अपना ड्रीम हुंदा, किसी दा ड्रीम हुंदा मैं पैसा कमाउणा, मैं आह चीज़ां बनाउणियां। पता नहीं मेरे दिमाग दे विच है कि कम्यूनिटी दा की है इस देश, लोकां ने उह देखणा, तुहाडा की है कोई नहीं देखदा। सो कदे कोई गेमां होणियां, बाहर जाणा तां इकदम इह लगणा कि जिन्ने क साडी उत्थे उह जलालत मिलणी कि इहनूं साफ करके जाओ ग्राउंड नूं, इत्थे तुहाडा नोइज़ बहुत आ, इत्थे तुहाडे गुआंढियां ने कंप्लेंट कीतीआं, जे उह चीज़ां नूं सोच सोच के कई वार सोचदे रहि गए कि इह चीज़ां आपणियां होणियां चाहीदियां तां कि सानूं इहनां तक निर्भर ना होणा पवे। इक विशाल गुरु घर होवे जिथे सारी संगत जिहड़ी आ जुड़ सकदी होवे, मेलिआं वांग इंडिया वांगू हिस्टोरीकल इवेंट जिहड़े आ उह इहनां गुरु घरां च होण। ਇਹ ਗੁਰੂ ਘਰ ਫਿਰ ਜਿਹੜਾ ਉਸ ਟਾਈਮ 'ਤੇ ਜਦੋਂ ਪਰਮਾਤਮਾ ਨੇ ਬਖਸ਼ਿਸ਼ ਕੀਤੀ 2003 ਦੇ ਵਿੱਚ, 2 'ਚ ਆਪਾਂ ਜਗ੍ਹਾ ਲੈਂਦੇ ਹਾਂ, 3 'ਚ ਇਹਨੂੰ ਸ਼ੁਰੂ ਕਰਦੇ ਹਾਂ, 2005 ਦੇ ਵਿੱਚ ਜਦੋਂ ਫਿਰ ਇਹ ਗੁਰਦੁਆਰਾ ਸਾਹਿਬ ਦਾ ਉਦਘਾਟਨ ਪੰਜ ਪਿਆਰੇ ਕਰਦੇ ਆ, ਉਦੋਂ ਫਿਰ ਪਹਿਲੀ ਵਾਰ ਦੇਸ਼ ਦੀ ਪ੍ਰਧਾਨ ਮੰਤਰੀ ਅਤੇ ਉਹਦੇ ਨਾਲ ਤਕਰੀਬਨ 20 ਕੈਬਨਿਟ ਮਿਨਿਸਟਰ ਅਤੇ MPs ਜਿਹੜੇ ਆ ਉਸ ਦਿਨ ਇੱਥੇ ਪੂਰਾ ਦਿਨ ਮੌਜੂਦ ਰਹਿੰਦੇ ਆ। ਆਪਾਂ ਤੁਰ ਫਿਰ ਕੇ ਗੱਲ ਕਰਦੇ ਹਾਂ, ਨਾਲੇ ਆਪਾਂ ਸਾਰਾ ਗੁਰੂ ਘਰ ਦੇ ਵਿੱਚ ਜੋ ਸਟੇਡੀਅਮ ਬਣੇ ਹੋਏ ਨੇ ਜੋ ਬੱਚਿਆਂ ਦੇ ਪੜ੍ਹਾਉਣ ਦੇ ਲਈ, ਪੰਜਾਬੀ ਪੜ੍ਹਾਉਣ ਦੇ ਲਈ ਕਿੰਡੀ ਹੈਗੀ, ਸਾਰਾ ਕੁਝ ਵਿਖਾਉਣੇ ਵੀ ਹੈ। ਤੁਸੀਂ ਇਸ ਗੁਰੂ ਘਰ ਦੇ ਨਾਲ ਪ੍ਰਬੰਧਾਂ ਦੇ ਨਾਲ ਕਿਵੇਂ ਐਸੋਸੀਏਟ ਹੁੰਦੇ ਹੋ? ਮੈਂ ਜੀ ਬਹੁਤ ਵਾਰ ਗੁਰੂ ਘਰ ਦਾ ਐਜ਼ ਏ ਮੁੱਖ ਸੇਵਾਦਾਰ ਵੀ ਸੇਵਾ ਨਿਭਾਈ ਹੈ, ਪਰ ਮੈਂ ਉਦੋਂ ਤੋਂ ਹੀ ਲਗਾਤਾਰ ਜਿਹੜਾ ਇੰਨੇ ਵਰ੍ਹਿਆਂ ਤੋਂ ਮੈਂ ਲਗਾਤਾਰ ਐਜ਼ ਏ ਸਪੋਕਸਪਰਸਨ ਦੇ ਤੌਰ 'ਤੇ ਜਿਹੜੀ ਆ ਉਹ ਇਹ ਸੰਸਥਾਵਾਂ ਨਾਲ ਮੈਂ ਜੁੜਿਆ, ਕਿਉਂਕਿ ਇਹ ਇੱਕ ਸੰਸਥਾ ਜਿਹੜੀ ਹੈ ਓਟਾਹੂ ਗੁਰੂ ਘਰ ਦਾ ਵੀ ਜਿਹੜਾ ਪਹਿਲਾ ਗੁਰੂ ਘਰ ਉਹਦਾ ਪ੍ਰਬੰਧ ਵੀ ਚਲਾ ਰਹੀ ਹੈ ਅਤੇ ਇਸ ਗੁਰੂ ਘਰ ਦਾ ਵੀ ਚਲਾ ਰਹੀ ਹੈ। ਮੈਂ ਇਸ ਸੰਸਥਾ ਦੇ ਨਾਲ ਜਿੱਥੇ ਨਿੱਜੀ ਤੌਰ 'ਤੇ ਜੁੜਿਆ ਰਿਹਾ, ਪਰ ਮੇਰੇ ਮਾਇੰਡ ਦੇ ਵਿੱਚ, ਦਿਮਾਗ ਦੇ ਵਿੱਚ ਕਦੇ ਵੀ ਗੁਰੂ ਘਰਾਂ 'ਚ ਕੋਈ ਵੀ ਡਿਫਰੈਂਸ ਨਹੀਂ। ਜਿੱਥੇ ਗੁਰੂ ਸਾਹਿਬ ਜੀ ਦੇ ਸਰੂਪ ਹੈ ਉਹ ਗੁਰੂ ਘਰ ਸਾਰਿਆਂ ਦੇ ਸਾਂਝੇ। ਪਰ ਜਿਵੇਂ ਦਲਜੀਤ ਸਿੰਘ ਜੀ, ਮੰਨਿਆ ਜਾਂਦਾ ਹੈ ਕਿ ਸਾਡੀ ਤਾਂ ਇੱਥੇ ਡੋਮੀਨੈਂਸ ਵੀ ਬੜੀ ਘੱਟ ਰਹੀ ਹੈ ਨਿਊਜ਼ੀਲੈਂਡ ਦੇ ਵਿੱਚ ਤਾਂ ਬਹੁਤ, ਮੈਂ ਜੇ ਮੈਂ ਗਲਤ ਨਾ ਹੋਵਾਂ ਤਾਂ ਪੰਜਾਬੀਆਂ ਨੂੰ ਤਾਂ ਪਤਾ ਹੀ ਬੜੀ ਦੇਰ ਬਾਅਦ ਆ ਕੇ ਲੱਗਿਆ ਵੀ ਇਹ ਮੁਲਕ ਵੀ ਕੋਈ ਹੈਗਾ। ਫਿਰ ਹਰ ਚੀਜ਼ ਪੈਸੇ ਨਾਲ ਹੋਣੀ ਹੈ, ਇੱਥੇ ਉਹ ਸਿਸਟਮ ਤਾਂ ਹੈ ਨਹੀਂ ਆ ਵੀ ਟਰਾਲੀ ਫਲਾਨਾ ਕਣਕ ਦੀ ਲਾ ਗਿਆ ਅਤੇ ਉਹਨੇ ਆਹ ਕਰਤਾ, ਕਿਉਂਕਿ ਸਾਰਿਆਂ ਦਾ ਦਰਗੁਜ਼ਰ ਸੀ ਦਿਹਾੜੀ ਕਰਕੇ ਕਹਿ ਲਓ ਕਿ ਟਾਈਮ ਪਾਸ ਕਰਨਾ। ਬਿਲਕੁਲ ਜੀ। ਜਿਹੜੀ ਇਹ ਅਸੀਂ ਚੀਜ਼ਾਂ ਸੈਲੀਬ੍ਰੇਟ ਕਰ ਰਹੇ ਹਾਂ ਕਿ ਤੁਸੀਂ ਇੱਕ ਕਾਲ ਦਿੰਦੇ ਹੋ ਤਾਂ ਲੱਖਾਂ ਡਾਲਰ ਇਕੱਠੇ ਹੋ ਜਾਂਦੇ ਆ,
ਇਹ ਫਿਰ ਪੈਸੇ ਕਿਵੇਂ ਇਕੱਤਰ ਹੋਏ ਜਦੋਂ ਗੁਰੂ ਘਰ ਬਣਾਉਣ ਦੀ ਕਹਿ ਲਓ ਕਿ ਤੁਸੀਂ ਆਵਾਜ਼ ਆਈ ਕਿ ਸ਼ੁਰੂਆਤ ਕੀਤੀ ਤੁਸੀਂ ਸੰਭਵ ਕਿਵੇਂ ਹੋਇਆ ਲੋਕਾਂ ਤੋਂ ਦੇਖੋ ਉਸ ਟਾਈਮ 'ਤੇ ਬਹੁਤ ਵੱਡੇ ਸ਼ੰਕੇ ਸਨ ਕਿ ਗੁਰੂ ਘਰ ਜਿਹੜੇ ਆ ਜ਼ਮੀਨ ਲੈ ਲਈ ਹੈ ਗੁਰੂ ਘਰ ਸਿਰੇ ਨਹੀਂ ਚੜ੍ਹਨਾ ਈਵਨ ਪ੍ਰਧਾਨ ਮੰਤਰੀ ਨੂੰ ਵੀ ਇਹ ਕਹਿ ਦਿੱਤਾ ਗਿਆ ਸੀ ਉਸ ਟਾਈਮ 'ਤੇ ਕਿ ਤੁਸੀਂ ਜਾਓਗੇ ਅਤੇ ਉਹਨਾਂ ਕੈਂਸਲ ਵੀ ਕਰਤਾ ਇੱਕ ਵਾਰ ਆਉਣ ਦਾ ਕਿ ਵੀ ਇਹ ਸਿਰੇ ਨਹੀਂ ਚੜ੍ਹਨਾ ਪ੍ਰੋਜੈਕਟ ਬਹੁਤ ਵੱਡਾ ਕਿੱਥੋਂ $8 million ਆਊਗਾ ਪਰ ਸਿੱਖ ਦੀ ਜਿਹੜੀ ਅਰਦਾਸ ਆ ਉਹਦੇ 'ਚ ਬਹੁਤ ਜ਼ਿਆਦਾ ਸ਼ਕਤੀ ਹੈ ਅਤੇ ਅਸੀਂ ਉਸ ਅਰਦਾਸ 'ਤੇ ਟਿਕੇ ਸੀ ਸਾਡੇ ਮਨ 'ਚ ਇੱਕ ਜੰਗ ਵੀ ਸੀ ਅਤੇ ਇੱਕ ਨਿਸ਼ਚਾ ਬਹੁਤ ਸੀ ਕਿ ਗੁਰੂ ਦੇ ਕਾਰਜ ਜਿਹੜੇ ਕਦੇ ਰੁਕਦੇ ਨਹੀਂ ਅਸੀਂ ਉਸ ਟਾਈਮ 'ਤੇ ਇਹ ਸਾਰਿਆਂ ਨੂੰ ਕਿਹਾ ਸੀ ਪ੍ਰਬੰਧਕਾਂ ਨੂੰ ਕਿ ਦੋ ਪ੍ਰੋਮਿਸ ਕਰਕੇ ਸਾਡੇ ਨਾਲ ਤੁਰਿਓ ਇੱਕ ਤਾਂ ਕਿ ਤੁਸੀਂ ਪਹਿਲਾਂ ਕੋਲੋਂ ਕੀ ਦਿੰਦੇ ਹੋ ਅਤੇ ਦੂਸਰਾ ਇਹ ਕਿ ਜੇ ਲੋੜ ਪੈ ਗਈ ਗੁਰੂ ਘਰ ਕਿਤੇ ਲੱਗਿਆ ਵੀ ਆਪਾਂ ਇੱਦਾਂ ਆਪਣਾ ਕੰਮ ਰੁਕਣ ਲੱਗਾ ਤਾਂ ਉਦੋਂ ਆਪਣੇ ਘਰ ਜਿਹੜੇ ਉਹ ਗਹਿਣੇ ਪਾ ਦੇਣੇ ਆ ਅੱਛਾ ਅਤੇ ਉਸ ਟਾਈਮ 'ਤੇ ਚਲੋ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਉਹ ਕੀਤਾ ਪਰ ਉਹ ਤਾਂ ਸਤਿਗੁਰੂ ਨੇ ਸੇਵਾ ਲੈਣੀ ਸੀ ਤਿੰਨ ਪਰਿਵਾਰਾਂ ਨੇ ਉਸ ਟਾਈਮ ਦੇ ਉੱਪਰ ਫਿਰ ਆਪਣੇ ਘਰਾਂ ਦੇ ਉੱਪਰ ਜਿਹੜਾ ਸੀ ਉਹ ਸਾਨੂੰ ਲੋੜ ਪੈ ਗਈ ਜਦੋਂ ਕੰਮ ਇੱਕ ਵਾਰ ਆਇਆ ਨੂੰ ਅੜ ਗਿਆ ਕਿ ਵੀ ਆਪੋ ਆਪਣੇ ਘਰਾਂ ਦੇ ਉੱਪਰ ਤੁਸੀਂ ਜਿਹੜੇ ਚੱਕ ਲਓ ਜੋ ਵੀ ਤੁਸੀਂ ਹੁਣ ਲੋਨ ਚੱਕ ਸਕਦੇ ਹੋ ਤਾਂ ਕੰਮ ਨਾ ਰੁਕੇ ਹਾਂਜੀ ਕੌਣ ਕੌਣ ਸੀ ਇਹ ਪਰਿਵਾਰ ਇਹ ਮੇਰੇ ਨਾਲ ਹੀ ਦੋ ਪ੍ਰਬੰਧਕ ਕਮੇਟੀ 'ਚ ਇੱਕ ਬੀਬੀ ਸੀ ਇੱਕ ਨਾਲ ਮੇਰਾ ਹੋਰ ਵੀਰ ਸੀਗਾ ਅਤੇ ਤੀਜਾ ਮੇਰਾ ਆਪਣਾ ਸੀਗਾ ਘਰ ਇੱਕੋ ਘਰ ਸੀ ਉਹ ਫਿਰ ਉਦੋਂ ਦਾਅ 'ਤੇ ਲਾ ਦਿੱਤੇ ਸੀ ਕਿ ਕੋਈ ਨਹੀਂ ਗੁਰੂ ਘਰ ਦੇ ਕਾਰਜ ਆ ਅਤੇ ਆਪਾਂ ਇਹ ਜਦੋਂ ਲੋੜ ਪਊਗੀ ਸੰਗਤ ਨੇ ਪੈਸਾ ਦਿੱਤਾ ਆਪਾਂ ਉਦੋਂ ਪੈਸਾ ਜਿਹੜਾ ਵਾਪਸ ਕਰ ਲਵਾਂਗੇ ਗੌਰਮੈਂਟ ਦੀ ਸਪੋਰਟ ਕਿਵੇਂ ਰਹੀ ਹੈ ਚਲੋ ਕਮਿਊਨਿਟੀ ਦਾ ਸਪੋਰਟ ਤਾਂ ਤੁਸੀਂ ਦੱਸ ਹੀ ਦਿੱਤਾ ਮੈਨੂੰ ਪਤਾ ਲੱਗਿਆ ਕਿ ਵਿਦੇਸ਼ੀ ਮੁਲਕਾਂ ਦੇ ਅੰਦਰ ਗੌਰਮੈਂਟ ਵੀ ਸਪੋਰਟ ਕਰਦੀ ਹੈ ਕੋਈ ਐਕਟੀਵਿਟੀ ਰਿਲੀਜਨ ਦੀ ਚੱਲਦੀ ਹੈ ਪਰਟੀਕੁਲਰ ਖਿੱਤੇ ਦੀ ਚੱਲਦੀ ਹੈ ਤਾਂ ਨਿਊਜ਼ੀਲੈਂਡ ਦੇ ਵਿੱਚ ਕੋਈ ਵੀ ਇਹੋ ਜਿਹਾ ਸਿਸਟਮ ਨਹੀਂ ਜਿੱਥੇ ਸਰਕਾਰ ਕਦੇ ਵੀ ਤੁਹਾਡੇ ਧਾਰਮਿਕ ਕਾਰਜ ਵਾਸਤੇ ਪੈਸਾ ਦੇ ਸਕਦੀ ਹੋਵੇ ਠੀਕ ਹੈ ਸੋ ਇੱਥੇ ਕੋਈ ਵੀ ਸਪੋਰਟ ਜਿਹੜੀ ਐਜ਼ ਏ ਫਾਈਨੈਂਸ਼ੀਅਲ ਤੌਰ 'ਤੇ ਨਹੀਂ ਪਰ ਕਈ ਸਪੋਰਟਾਂ ਹੋਰ ਬਹੁਤ ਜਿਹੜੀਆਂ ਸਰਕਾਰ ਕਰ ਜਾਂਦੀ ਹੈ ਜਿਵੇਂ ਤੁਹਾਨੂੰ ਕੋਈ ਰਿਸੋਰਸ ਕੌਨਸੈਂਟ ਚਾਹੀਦੇ ਆ ਬਿਲਡਿੰਗ ਕੌਨਸੈਂਟ ਚਾਹੀਦੇ ਆ ਉਹਦੇ ਵਾਸਤੇ ਖੱਜਲ ਕਰਨਾ ਹੋਵੇ ਜਿੰਨਾ ਚਿਰ ਮਰਜ਼ੀ ਕਰ ਲਓ ਪਰ ਜੇ ਉਹਨਾਂ ਨੇ ਉਹਦੇ 'ਚ ਹੈਲਪ ਕਰਨੀ ਹੋਵੇ ਤਾਂ ਬਹੁਤ ਈਜ਼ੀਲੀ ਕਈ ਤਰ੍ਹਾਂ ਦੀਆਂ ਹੈਲਪਾਂ ਜਿਹੜੀਆਂ ਉਹ ਕਰ ਸਕਦੇ ਆ ਸੋ ਉਹਦੇ 'ਚ ਉਹਨਾਂ ਦੀ ਸਾਨੂੰ ਜਿਹੜੀ ਇੱਕ ਸ਼ਾਬਾਸ਼ੀ ਸੀ ਉਹੀ ਬਹੁਤ ਸੀ ਪਰ ਇਹ ਪੂਰੇ ਦੀ ਪੂਰਾ ਜਿੰਨਾ ਵੀ ਪੈਸਾ ਉਸ ਟਾਈਮ 'ਤੇ ਲੱਗਾ ਸੀ ਅਸੀਂ ਹਰੇਕ ਪਰਿਵਾਰ ਨੂੰ $1,000 ਕਿਹਾ ਸੀ ਕਿ ਤੁਸੀਂ ਦਿਓ ਅਸੀਂ ਤੁਹਾਨੂੰ ਕੋਈ ਵੀ ਨਹੀਂ ਮੰਗਦੇ $1,000 ਸਾਨੂੰ ਦਿਓ ਅਸੀਂ ਇਹ ਕਿਹਾ ਸੀ ਕਿ ਤੁਸੀਂ $25 ਜਾਂ $50 ਹਫ਼ਤੇ ਦੇ ਬੰਨ ਲਓ ਤੁਸੀਂ ਉਹ ਲਗਾਤਾਰ ਜਿਹੜੇ ਆ ਆਪਣਾ ਇੱਕ ਖਾਤਾ ਹਰੇਕ ਨੂੰ ਦੇ ਦਿੱਤਾ ਕਿ ਤੁਹਾਡਾ ਰੈਫਰੈਂਸ ਨੰਬਰ ਇਹ ਪਾ ਕੇ ਜਦੋਂ ਤੁਹਾਡਾ ਹਜ਼ਾਰ ਹੋ ਜੂਗਾ ਤੁਸੀਂ ਬੰਦ ਕਰਿਓ ਅਸੀਂ ਆਪਣੇ ਬਿਲਡਰਾਂ ਨੂੰ ਲਗਾਤਾਰ ਜਿਹੜਾ ਵਾ ਵੀ ਉਹ ਪੈਸੇ ਨਾਲ ਦੀ ਨਾਲ ਜਿਹੜੇ ਉਹ ਦੇਈ ਜਾਵਾਂਗੇ ਇੱਕ ਟਾਈਮ ਆ ਗਿਆ ਕਿ ਜਦੋਂ ਬਹੁਤ ਸਟੱਕ ਹੋ ਗਏ ਫਿਰ ਘਰੋਂ ਘਰੀ ਗਏ ਉਸ ਦਿਨ 'ਤੇ ਮੈਨੂੰ ਅੱਜ ਤੱਕ ਦਾ ਉਹ ਰਿਕਾਰਡ ਦਾ ਯਾਦ ਹੈ ਕਿ ਫਿਰ ਉਸ ਦਿਨ 'ਚ ਅਸੀਂ 5 ਜਣਿਆਂ ਨੇ $30 ਦੇ ਵਿੱਚ $12 lakh ਜਿਹੜਾ ਸੀ ਉਹ ਫਿਰ ਜਿਹੜਾ ਕੰਮ ਚੱਲਦਾ ਰੱਖਣ ਲਈ ਉਹ ਫਿਰ ਉਹ ਸਾਨੂੰ ਘਰ ਘਰ ਜਾਣਾ ਪਿਆ ਅੱਛਾ ਹੁਣ ਸੁਪਰੀਮ ਸਿੱਖ ਸੁਸਾਇਟੀ ਦੇ ਬੈਨਰ ਦੇ ਤਹਿਤ ਇਸ ਗੁਰੂ ਘਰ ਦੇ ਪ੍ਰਬੰਧਾਂ ਦੀ ਆਪਾਂ ਗੱਲ ਕਰੀਏ ਤਾਂ ਤੁਸੀਂ ਕਿਹੜੇ ਕਿਹੜੇ ਕਾਰਜ ਨੇ ਸਮਾਜ ਸੇਵਾ ਦੇ ਜਾਂ ਧਾਰਮਿਕ ਹੋਣ ਜਿਹੜੇ ਕੀਤੇ ਜਾ ਰਹੇ ਆ ਮੈਂ ਚਾਹੁੰਦਾ ਕਿ ਪੂਰਾ ਇੱਕ ਮਹੀਨੇ ਦਾ ਵੇਰਵਾ ਤੁਸੀਂ ਦਿਓ ਕਿਵੇਂ ਸੰਗਰਾਂਦ ਮਨਾਈ ਜਾਂਦੀ ਹੈ ਕਿਵੇਂ ਰਿਲੀਜੀਅਸ ਐਕਟੀਵਿਟੀਜ਼ ਹੁੰਦੀਆਂ ਨੇ ਸਪੋਰਟਸ ਐਕਟੀਵਿਟੀਜ਼ ਕਿਵੇਂ ਹੁੰਦੀਆਂ ਨੇ ਇਹ ਸਾਰਾ ਕੁਝ ਹਾਂਜੀ ਧਾਰਮਿਕ ਤੌਰ 'ਤੇ ਇਸ ਗੁਰੂ ਘਰ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਜਿੰਨੇ ਅੰਮ੍ਰਿਤ ਸੰਚਾਰ ਜਿਹੜੇ ਓਟਾਹੂ ਟਾਕਾ ਨੇਨੀ ਗੁਰੂ ਘਰਾਂ ਦੇ ਵਿੱਚ ਹੋਏ ਆ ਉਨੇ ਸ਼ਾਇਦ ਕਿਤੇ ਇਹਨਾਂ ਬਹੁਤ ਸੰਸਥਾਵਾਂ ਨੇ ਰਲ ਕੇ ਜਿਹੜੇ ਆ ਇਸ ਚੀਜ਼ਾਂ ਦੇ ਉੱਪਰ ਜ਼ੋਰ ਦਿੱਤੇ ਵੱਡੇ ਵੱਡੇ ਪ੍ਰਚਾਰਕ ਜਿਹੜੇ ਆ ਉਹ ਇੱਥੇ ਆਇਆ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿੰਨਾ ਵਧੀਆ ਆਏ ਹੋਏ ਪ੍ਰੀਚਰਾਂ ਨੂੰ ਤਨਖਾਹਾਂ ਨੂੰ ਉਹਨਾਂ ਨੂੰ ਦੇਣ ਦਾ ਉਹਨਾਂ ਨੂੰ ਸਾਂਭ ਸੰਭਾਲ ਦਾ ਉਹ ਕਦੀ ਤੁਸੀਂ ਹੋਰ ਕੰਟਰੀ 'ਚ ਜਾ ਕੇ ਨਹੀਂ ਸੁਣੋਗੇ ਕਿ ਉਹ ਤੁਸੀਂ ਕਿਸੇ ਵੀ ਬਾਬਾ ਜੀ ਨੂੰ ਐਂਟਰੂ ਕਰਕੇ ਦੇਖੋਗੇ ਤਾਂ ਉਹਨਾਂ ਨੂੰ ਪੁੱਛੋਗੇ ਕਿ ਤੁਹਾਨੂੰ ਇਹ ਸੰਸਥਾ ਨੇ ਕਿਵੇਂ ਰੱਖਿਆ ਹੈ ਤਾਂ ਤੁਹਾਨੂੰ ਉਹੀ ਦੱਸਣਗੇ ਕਿ ਸਾਡਾ ਕਿੱਦਾਂ ਇੱਜ਼ਤ ਮਾਣ ਅਤੇ ਕਿਵੇਂ ਸਾਨੂੰ ਪਰਿਵਾਰ ਦਾ ਜਿਹੜਾ ਸਾਡਾ ਉਹ ਚੱਲਦਾ ਨਹੀਂ ਤਾਂ ਆਮ ਤੌਰ 'ਤੇ ਕਿਹਾ ਜਾਂਦਾ ਵੀ ਪਾਠੀਆਂ ਦਾ ਰਾਗੀ ਸਿੰਘਾਂ ਦਾ ਗੁਰਦੁਆਰੇ ਦੇ ਮੁਲਾਜ਼ਮਾਂ ਦਾ ਸ਼ੋਸ਼ਣ ਬਹੁਤ ਬਿਲਕੁਲ ਜੀ ਅਸੀਂ ਇਹ ਗੱਲ ਕਹੀ ਕਿ ਜੇ ਉਹੀ ਸਾਡੇ ਅੱਗੇ ਭਿਖਾਰੀਆਂ ਵਾਂਗੂ ਫਿਰਦੇ ਰਹੇ ਤਾਂ ਫਿਰ ਜਿਹੜਾ ਉਹ ਕੀ ਧਰਮ ਦੀ ਜਿਹੜੀ ਆ ਉਹ ਗੁਰੂ ਘਰ ਦਾ ਪ੍ਰਚਾਰ ਕੀ ਜੇ ਪ੍ਰਚਾਰ ਕੀ ਉਹ ਕਰ ਸਕਣਗੇ ਸੋ ਇਹ ਇੱਕ ਪਾਠ ਸੀ ਧਾਰਮਿਕ ਜਿਹੜੇ ਆ ਇਹ 'ਚ ਸੰਗਤ ਜਿਹੜੀ ਆ 5,000 ਜਿਹੜੀ ਵੀਕਲੀ ਬੇਸ 'ਤੇ ਸੰਗਤ ਜਿਹੜੀ ਆ ਇਸ ਇਕੱਲੇ ਗੁਰੂ ਘਰ ਦੇ ਵਿੱਚ ਆਉਂਦੀ ਜਿਹਦੇ 'ਚ 200 ਤੋਂ ਲੈ ਕੇ 400 ਜਿਹੜੀ ਸੰਗਤ ਹੈ ਰੋਜ਼ਾਨਾ ਜਿਹੜੀ ਮੱਥਾ ਟੇਕਣ ਆਉਂਦੀ ਹੈ ਸੈਟਰਡੇ ਨੂੰ ਸਾਡੇ ਕੋਲ ਸਕੂਲ 'ਚ 800 ਬੱਚਾ ਪੜ੍ਹਦਾ ਜਿਹੜਾ ਕਿ ਪੰਜਾਬੀ ਦੀਆਂ ਆਪਣੀਆਂ ਗੁਰਬਾਣੀ ਦੀਆਂ ਕਵੀਸ਼ਰੀ ਕੀਰਤਨ ਵੱਖ ਵੱਖ ਦੇ ਵਿੱਚ ਜਿਹੜੇ ਬੱਚੇ ਤਿਆਰੀ ਕਰਦੇ ਆ ਉਹ ਬੱਚੇ ਜਦੋਂ ਆਉਂਦੇ ਆ ਉਹਨਾਂ ਦਾ ਫਿਰ ਨਾਲ ਦੀ ਨਾਲ ਪੇਰੈਂਟਸ ਆ ਜਾਂਦੇ ਤਾਂ 2,000 ਦੇ ਕਰੀਬ ਸੰਗਤ ਜਿਹੜੀ ਉਹ ਸ਼ਨੀਵਾਰ ਨੂੰ ਅਤੇ ਐਤਵਾਰ ਨੂੰ ਜਿਹੜਾ ਵਾ ਫਿਰ ਉਹ ਗੁਰੂ ਘਰ ਦੇ ਵਿੱਚ ਤਕਰੀਬਨ ਜਿਹੜੀ 3,000 ਸੰਗਤ ਜਿਹੜੀ ਆ ਉਹ ਐਤਵਾਰ ਨੂੰ ਇੱਥੇ ਆਉਂਦੀ ਆ ਜੀ ਠੀਕ ਹੈ ਅਤੇ ਇਹ ਮੇਨ ਜਿਹੜੇ ਹੈਗੇ ਧਾਰਮਿਕ ਆ ਫਿਰ ਅਸੀਂ ਜਿਹੜਾ ਸਕੂਲ ਦੇਖਿਆ ਸੀ ਸਕੂਲ ਸਾਡੇ ਕੋਲ ਸੀਗੀ ਏਜ 5 ਤੋਂ ਲੈ ਕੇ ਅਤੇ 17 ਸਾਲ ਤੱਕ ਪਰ ਫਿਰ ਅਸੀਂ ਇਹ ਸੋਚਿਆ ਕਿ ਜਿਹੜੇ ਬੱਚੇ 2 ਤੋਂ ਲੈ ਕੇ 5 ਤੱਕ ਆ ਉਹ ਵੀ ਬੱਚੇ ਜਿਹੜੇ ਬਾਹਰ ਕਿਤੇ ਛੱਡ ਕੇ ਜਾਂਦੇ ਉਹਨਾਂ 'ਤੇ ਪ੍ਰਭਾਵ ਕਈ ਤਰ੍ਹਾਂ ਦੇ ਪੈਂਦੇ ਆਪਾਂ ਉਹ ਵੀ ਕੋਈ ਸ਼ੁਰੂ ਕਰੀਏ ਕਿੰਡੀ ਬੱਚਿਆਂ ਦੀ ਚਾਇਲਡ ਕੇਅਰ ਜਿਹਨੂੰ ਇੱਥੇ ਕਿਹਾ ਜਾਂਦਾ ਅਤੇ ਫਿਰ ਉਸ ਟਾਈਮ ਦੇ ਉੱਪਰ ਅਸੀਂ ਨਾਲ ਹੀ ਗੁਰਦੁਆਰਾ ਸਾਹਿਬ ਦੇ ਇੱਕ ਯੂਨਿਟ ਲੈ ਕੇ ਅਤੇ ਉਹ ਕਿੰਡੀ ਦਾ ਸ਼ੁਰੂ ਕੀਤਾ ਉਹ ਬੱਚੇ
ਉਦੋਂ ਤੋਂ ਹੀ ਸ਼ੁਰੂ ਕਰ ਦਿੰਦੇ। 2 ਤੋਂ 5 ਵਾਲੇ ਬੱਚੇ ਵੀ ਅਸੀਂ ਸਾਂਭੇ ਆ, 5 ਤੋਂ ਫਿਰ ਲੈ ਕੇ 17 ਤੱਕ ਜਿਹੜੀ ਸੀ ਉਹਨੂੰ 19 ਕਰ ਦਿੱਤਾ। ਉਹ ਬੱਚੇ ਜਿਹੜੇ ਸਾਡੇ ਕੋਲ ਪੰਜਾਬੀ ਸਕੂਲ ਦੇ ਵਿੱਚ ਆਉਂਦੇ ਆ। ਫਿਰ ਅੱਗੇ ਆ ਜਾਂਦਾ ਸੀ ਸਾਡੇ ਕੋਲ ਵੱਡੀ ਸਮੱਸਿਆ ਕਿ ਜਿਹੜੇ ਬੱਚੇ ਹੁਣ ਤੁਸੀਂ 17 ਤੋਂ 19 ਦੇ ਤਿਆਰ ਕਰਕੇ ਗੁਰਦੁਆਰਾ ਸਾਹਿਬ ਤੋਂ ਜਦੋਂ ਛੱਡ ਦਿੱਤੇ, ਜਦੋਂ ਬਾਹਰ ਜਾਂਦੇ ਜਿਹੜੀ ਉਹ ਟੀਨ ਏਜ ਉਹਨਾਂ ਦੀ ਹੁੰਦੀ ਆ, ਉਸ ਏਜ 'ਚ ਬੱਚੇ ਜਿਹੜੇ ਆ ਉਹ ਹੱਥਾਂ 'ਚੋਂ ਛੇਤੀ ਪਰਿਵਾਰਾਂ ਦੇ ਨਿਕਲਦੇ ਆ, ਉਹਨਾਂ ਨੂੰ ਕਿਵੇਂ ਰੱਖਿਆ ਜਾਵੇ ਇਹ ਚੀਜ਼ ਨੂੰ ਸੋਚ ਕੇ ਉਦੋਂ ਫਿਰ ਇਹ ਸਾਰੇ ਪ੍ਰਬੰਧਕਾਂ ਨੂੰ ਇਹ ਕਿਹਾ ਕਿ ਜਿੰਨੀ ਦੇਰ ਤੱਕ ਆਪਾਂ ਇੱਕ ਵੱਡਾ ਸਪੋਰਟਸ ਆਪਣਾ ਕੰਪਲੈਕਸ ਨਹੀਂ ਬਣਾ ਲੈਂਦੇ ਜਿੱਥੇ ਇਹ ਬੱਚੇ ਫਿਰ ਮੁੜ ਕੇ, ਕਿਉਂਕਿ ਉਦੋਂ ਇਹਨਾਂ ਦੀ ਏਜ ਜਵਾਨੀ ਉਹ ਸਾਰਾ ਕੁਝ ਜਦੋਂ ਬੱਚੇ ਤੇ ਆਉਂਦਾ ਤਾਂ ਫਿਰ ਉਹ ਇਹਨਾਂ ਚੀਜ਼ਾਂ ਨੂੰ ਭੱਜਦੇ ਆ। ਜੇ ਉਹਨਾਂ ਨੂੰ ਉਸ ਟਾਈਮ ਤੇ ਤੁਸੀਂ ਆਪਣੀਆਂ ਚੀਜ਼ਾਂ ਇਹਨਾਂ ਨਾਲੋਂ ਵੀ ਜਿਹੜੀਆਂ ਇੱਥੇ ਸਾਡੀਆਂ ਸਰਕਾਰੀ ਉਹਨਾਂ ਨਾਲੋਂ ਬੈਸਟ ਦਿਓਗੇ ਤਾਂ ਇਹ ਬੱਚੇ ਜਦੋਂ ਕੋਈ ਗਰਾਊਂਡ 'ਚ ਆਉਂਦਾ ਤਾਂ ਉਹ ਗੁਰੂ ਘਰ ਵੀ ਆਊਗਾ ਜੀ, ਲੰਗਰ ਛਕਣੀ ਆਉਣ ਭਾਵੇਂ ਜਦੋਂ ਅੰਦਰ ਵੜਦੇ ਆ ਤਾਂ ਉਹ ਦਰਬਾਰ 'ਚ ਵੀ ਜਾਊਗਾ। ਤੇ ਜਿਹੜਾ ਰੋਜ਼ ਆਉਣ ਲੱਗ ਪਿਆ ਉਹ ਸਮਝ ਲਓ ਵੀ 2-4-6 ਮਹੀਨੇ ਬਾਅਦ ਜਿਹੜਾ ਉਹ ਉਸ ਗੁਰੂ ਘਰ ਨਾਲ ਜੁੜਨਾ ਵੀ ਸ਼ੁਰੂ ਹੋ ਜਾਊਗਾ ਕਿ ਮੈਂ ਕਿਸ ਕੌਮ 'ਚੋਂ ਹਾਂ, ਮੈਂ ਕਿਸ ਧਰਮ 'ਚੋਂ। ਬਹੁਤ ਪਰਿਵਾਰ ਇਹੋ ਜਿਹੇ ਵੀ ਆ ਜਿਹੜੇ ਪਰਿਵਾਰ ਪਹਿਲਾਂ ਗੁਰੂ ਘਰਾਂ 'ਚ ਨਹੀਂ ਆਉਂਦੇ ਰਹੇ, ਉਹਨਾਂ ਨੂੰ ਹੁਣ ਬੱਚੇ ਲੈ ਕੇ ਆ ਰਹੇ ਆ, ਬੱਚੇ ਲੈ ਕੇ ਆ ਰਹੇ, ਹਾਂ, ਕਿ ਅਸੀਂ ਖੇਡਣ ਜਾਣਾ ਤਾਂ ਚਲੋ ਸਾਡੇ ਨਾਲ ਚਲੋ। ਇਹਦਾ ਆਊਟਕਮ ਕੀ ਨਿਕਲ ਰਿਹਾ ਫਿਰ? ਆਊਟਕਮ ਇਹ ਆ ਜੀ, ਸਾਡੇ ਐਤਕੀ ਪਹਿਲੀ ਵਾਰ, ਦੇਖੋ ਅਜੇ 3ਰਾ ਸਾਲ ਆ ਅਸੀਂ ਇਹ ਗਰਾਊਂਡ ਸ਼ੁਰੂ ਕੀਤੀ ਨੂੰ। 2 ਸਾਲ ਪਹਿਲਾਂ ਪ੍ਰਧਾਨ ਮੰਤਰੀ ਨੇ ਇਹਦਾ ਉਦਘਾਟਨ ਕੀਤਾ ਸੀ, ਜਿਹੜੀ ਸਾਡੀ ਜਸਿੰਦਾ ਆਰਡਨ ਪ੍ਰਾਈਮ ਮਿਨਿਸਟਰ ਸੀਗੇ। ਅਤੇ ਉਦੋਂ ਤੋਂ ਬਾਅਦ ਦੇ ਵਿੱਚ ਜਿਹੜੇ ਬੱਚੇ ਇੱਥੇ ਖੇਡਣਾ ਸ਼ੁਰੂ ਹੋਏ, ਜਿਹੜੇ ਕਿ ਪਹਿਲਾਂ ਬਿਲਕੁਲ ਨਹੀਂ ਖੇਡਦੇ, ਉਹਨਾਂ 'ਚੋਂ ਵੀ 2-3 ਬੱਚੇ ਜਿਹੜੇ ਬਿਲਕੁਲ ਛੋਟੀ ਏਜ ਦੇ ਵਿੱਚ ਆ, ਉਹ ਬੱਚੇ ਵੀ ਸੌਕਰ ਦੀਆਂ ਗੇਮਾਂ ਦੇ ਵਿੱਚ ਇੰਟਰਨੈਸ਼ਨਲ ਟੂਰਨਾਮੈਂਟਾਂ ਵਾਸਤੇ ਚੁਣੇ ਜਾ ਚੁੱਕੇ ਆ ਜੀ। ਅਤੇ ਉਹ ਬਾਕੀ ਰਹੀ ਜੀ ਦੂਜੀਆਂ ਗੇਮਾਂ ਜਿਹੜੀਆਂ ਹੋ ਗਈਆਂ ਸਾਡੇ ਕੋਲ, ਹਾਕੀ ਦੀ ਹੋ ਗਈ, ਬਾਸਕਟਬਾਲ ਹੋ ਗਈ, ਨੈੱਟਬਾਲ ਹੋ ਗਈ। ਸਾਡੇ ਲੜਕੀਆਂ ਕਦੇ ਵੀ ਅਸੀਂ ਨੈੱਟਬਾਲ ਦੀਆਂ ਟੀਮਾਂ ਨਹੀਂ ਦੇਖੀਆਂ। ਐਕਚੁਅਲੀ 7 ਪੰਜਾਬੀ ਟੀਮਾਂ ਜਿਹੜੀਆਂ ਲੜਕੀਆਂ ਦੀਆਂ ਨੈੱਟਬਾਲ ਦੀਆਂ ਟੀਮਾਂ, ਠੀਕ ਹੈ, 10 ਦੇ ਕਰੀਬ ਵਾਲੀਬਾਲ ਦੀਆਂ ਟੀਮਾਂ ਸਾਡੇ ਆਪਣਿਆਂ ਦੀਆਂ। ਇਹ ਫਿਰ ਇੰਨਾ ਪੈਸਾ ਕਿੱਥੋਂ ਇਕੱਤਰ ਹੋ ਰਿਹਾ? ਚਲੋ ਗੁਰੂ ਘਰ 'ਤੇ ਤਾਂ ਲੋਕਾਂ ਨੇ ਬੜਾ ਹੰਭੜਾ ਮਾਰ ਕੇ ਕਹਿ ਲਓ ਕਿ ਤੁਸੀਂ ਆਪਾਂ ਵਾਰ ਕੇ ਅਤੇ ਪੈਸਾ ਦਿੱਤਾ ਜਾਂ ਜਿਹੜੀ ਡੋਨੇਸ਼ਨ ਦਿੱਤੀ, ਜਿਹੜਾ ਸਪੋਰਟਸ ਕੰਪਲੈਕਸ ਬਣਾਇਆ, ਕਿੰਡੀ ਬਣਾਈ ਹੈ, ਸੁਭਾਵਕ ਹੈ ਤੁਹਾਡੇ ਕੋਲ ਸੈਲਰੀ ਮੁਲਾਜ਼ਮ ਵੀ ਹੋਣਗੇ ਢਾਂਚੇ ਨੂੰ ਚਲਾਉਣ ਦੇ ਲਈ, ਹਾਂਜੀ, ਕਿੰਨੀ ਗਿਣਤੀ ਹੈ, ਤਨਖਾਹਾਂ ਕਿਵੇਂ ਨਿਕਲਦੀਆਂ ਨੇ, ਔਰ ਇਹ ਇੰਨਾ ਖਰਚਾ ਤੁਸੀਂ ਕਿਵੇਂ ਸੰਭਵ ਕਰ ਪਾਏ, ਔਰ ਖਰਚਾ ਸੀ ਕਿੰਨਾ ਕੁ? ਹਾਂਜੀ, ਜਿਹੜਾ ਮੈਂ ਤੁਹਾਨੂੰ ਸੈਂਪਲੀ ਪਹਿਲਾਂ ਦੱਸਾਂ ਕਿ ਜਿਹੜੀ ਕਿੰਡੀ ਆ, ਕਿੰਡੀ ਦੀ ਜਿੰਨੇ ਵੀ ਟੀਚਰ ਹੁੰਦੇ ਉਹਨਾਂ 'ਚ ਸਰਕਾਰ ਜਿਹੜੀ ਆ ਉਹ ਡਾਇਰੈਕਟਲੀ ਤੁਹਾਨੂੰ ਸਪੋਰਟ ਕਰਦੀ ਆ, ਜੇ ਤੁਸੀਂ ਉਹਨੂੰ ਨਿਊਜ਼ੀਲੈਂਡ ਦੇ ਸਟੈਂਡਰਡ ਦੇ ਬੇਸ ਦੇ ਨਾਲ ਕਿੰਡੀ ਜਿਹੜੀ ਆ ਪ੍ਰੋਪਰ ਚੱਲਦੀ ਆ, ਕਿਉਂਕਿ ਇਹੀ ਬੱਚਿਆਂ ਨੇ ਕੱਲ੍ਹ ਜਦੋਂ ਸਕੂਲ 'ਚ ਜਾਣਾ ਅਤੇ ਉਹ ਫਿਰ ਤੁਹਾਡੇ ਉਹਨਾਂ ਨੂੰ ਉਹੀ NZQA ਦੇ ਸਾਰੇ ਸਰਟੀਫਿਕੇਟ ਚਾਹੀਦੇ ਹੁੰਦੇ ਆ, ਟੀਚਰ ਕੁਆਲੀਫਾਈਡ ਜਿਹੜੇ ਆ ਤੁਹਾਨੂੰ ਉਹ ਚਾਹੀਦੇ। ਸੋ ਉਹ ਉਸ ਜਿਹੜੀ ਸਰਕਾਰੀ ਜਿਹੜੀ ਹੈਗੀ ਆ ਸਾਡੀਆਂ ਸਪੋਰਟਸ ਦੀਆਂ, ਇਹਦੇ ਵਿੱਚ ਬਹੁਤ ਇਹੋ ਜਿਹੇ ਸਰਕਾਰ ਸਿੱਧੇ ਤੌਰ 'ਤੇ ਪੈਸਾ ਨਹੀਂ ਦਿੰਦੇ, ਪਰ ਉਹਨਾਂ ਨੇ ਨਿਊਜ਼ੀਲੈਂਡ ਦੇ ਵਿੱਚ ਅਜਿਹੇ ਟਰੱਸਟ ਬਣਾਏ ਹੋਏ ਆ, ਜਿਹੜੇ ਟਰੱਸਟ ਜਿਹੜੇ ਆ ਉਹ ਤੁਹਾਡੇ ਕਲਚਰ ਨੂੰ, ਤੁਹਾਡੇ ਰਿਲੀਜੀਅਸ ਨੂੰ, ਤੁਹਾਡੀਆਂ ਸਪੋਰਟਸ ਨੂੰ, ਤੁਹਾਡੇ ਐਜੂਕੇਸ਼ਨ ਨੂੰ ਜਿਹੜਾ ਉਹ ਸਪੋਰਟ ਕਰ ਸਕਦੇ ਆ। ਜਦੋਂ ਉਹਨਾਂ ਨੂੰ ਪ੍ਰੋਜੈਕਟ ਦਿਖਾਏ ਲਿਆਣ ਕੇ ਕਿ ਇਹ ਪ੍ਰੋਜੈਕਟ ਹੈਗੇ ਆ, ਤਾਂ ਉਹਨਾਂ ਨੇ ਆਪੋ ਆਪਣੀ ਜ਼ਿੰਮੇਵਾਰੀ ਲਈ ਕਿ ਮੈਂ ਇਹਦੇ 'ਚ ਆਹ ਸਪੋਰਟ ਕਰੂੰਗਾ, ਮੈਂ ਇਹਦੇ 'ਚ ਇਹ ਸਪੋਰਟ ਕਰੂੰਗਾ। ਜਿਹੜੀ ਜ਼ਮੀਨ ਦੀ ਕੀਮਤ ਹੈ ਇਕੱਲੀ ਆ ਟਾਕਾ ਨੀਨੀ ਗੁਰਦੁਆਰਾ ਸਾਹਿਬ ਦੀ, ਇਹ $25 ਮਿਲੀਅਨ ਦੇ ਕਰੀਬ ਦੀ ਇਕੱਲੀ ਜ਼ਮੀਨ ਆ, ਕਿਉਂਕਿ ਇਹ ਸਾਡੇ ਕੋਲ ਤਕਰੀਬਨ 11 ਏਕੜ ਤੋਂ ਜ਼ਿਆਦਾ ਜ਼ਮੀਨ ਆ ਜਿਹੜੀ ਗੁਰੂ ਘਰ ਦੀ ਆ। ਜਿਹੜੇ 6 ਏਕੜ ਦੇ ਵਿੱਚ ਹੁਣ ਆਪਾਂ ਸਪੋਰਟਸ ਕੰਪਲੈਕਸ ਬਣਾਇਆ, ਪਹਿਲਾਂ ਉਸ ਟਾਈਮ ਦੇ ਵਿੱਚ ਇਕੱਲੀ ਅਸੀਂ ਫੀਲਡਾਂ ਬਣਾਉਣ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਕਾਰ ਪਾਰਕਿੰਗ ਬਣਾਈ ਸੀ, ਠੀਕ ਹੈ, ਅਤੇ ਕਾਰ ਪਾਰਕਿੰਗ ਦੇ ਵਿੱਚ ਜਿਹੜੀ ਆ ਉਹ ਸਾਡੇ ਕੋਲ 500 ਕਾਰ ਪਾਰਕ ਜਿਹੜੀ ਆ ਉਹ ਆਲਮੋਸਟ ਸਾਰੇ ਗੁਰੂ ਘਰ ਦੇ ਵਿੱਚ ਹੈਗੀ ਆ। ਉਸ ਪਾਰਕਿੰਗ ਦੇ ਵਿੱਚ ਇਕੱਲੀ ਗਰਾਊਂਡ ਦੀ ਬਣਾਉਣ ਲਈ ਸਾਡਾ ਤਕਰੀਬਨ $2-2.5 ਮਿਲੀਅਨ ਖਰਚਾ ਆਇਆ, ਫਿਰ ਉਹਦੇ ਤੋਂ ਬਾਅਦ $5 ਲੱਖ ਇੱਥੇ ਕੌਂਕਰੀਟ ਦੀ ਵਾਲ ਲਾਉਣ ਦਾ ਆਇਆ, ਜਿਹੜੀ ਬਾਹਰ ਫੈਂਸ ਲਾਈ ਆ, ਫਿਰ $5 ਲੱਖ ਅਸੀਂ ਫਲੱਡ ਲਾਈਟਾਂ ਦਾ ਲਾਇਆ ਇਹਦੇ 'ਤੇ, ਫਿਰ ਅਸੀਂ ਇੱਥੇ $5 ਲੱਖ ਜਿਹੜਾ ਉਹ ਵੱਡੀ ਫੈਂਸ ਲਾਈ ਆ ਤਾਂ ਕਿ ਸੋਕਰ ਬਾਲ ਬਾਹਰ ਨਾ ਜਾਵੇ, ਫਿਰ ਸਾਊਂਡ ਸਿਸਟਮ ਹੋ ਗਿਆ, ਦੂਜੇ ਸਾਰਾ ਲਾ ਪਾ ਕੇ ਸਾਡੇ ਕੋਲ ਇਹ ਤਕਰੀਬਨ ਜਿਹੜਾ ਜੇ ਆਪਾਂ ਸੈਂਪਲੀ ਵੀ ਲੈ ਕੇ ਚੱਲੀਏ ਸਾਨੂੰ $25 ਮਿਲੀਅਨ ਦੇ ਵਿੱਚ ਇਕੱਲਾ ਸਪੋਰਟਸ ਕੰਪਲੈਕਸ ਪਿਆ ਸੀ ਗੁਰਦੁਆਰਾ ਸਾਹਿਬ ਤੋਂ ਬਿਨਾਂ, ਜਿਹੜਾ ਕਿ ਗੁਰਦੁਆਰਾ ਸਾਹਿਬ 'ਤੇ $8 ਮਿਲੀਅਨ ਉਦੋਂ ਵੱਖਰਾ ਖਰਚਾ ਆਇਆ ਸੀ, ਠੀਕ ਆ, $25 ਮਿਲੀਅਨ 33 ਮਿਲੀਅਨ ਹੋ ਗਿਆ ਸਾਰਾ ਸਰ। ਹਾਂਜੀ, ਇਹ ਸੰਗਤ ਦੇ ਸਹਿਯੋਗ ਨਾਲ ਹੋਇਆ ਫਿਰ? ਸੰਗਤ ਦੇ ਜਾਂ ਜਿਹੜਾ ਫਿਰ ਇਸ ਸਪੋਰਟਸ ਵਾਸਤੇ ਜਿਹੜਾ ਫਿਰ ਟਰੱਸਟਾਂ ਨੇ ਜਿਹੜੀ ਉਹ ਸਾਡੀ ਹੈਲਪ ਕੀਤੀ ਉਹਦੇ ਵਿੱਚ ਚਲਾਉਣ ਦੇ ਵਿੱਚ, ਨਾਲ ਨਾਲ ਇੱਥੇ ਸੰਗਤ ਨੇ ਵੀ ਕਾਫੀ ਪੈਸਾ ਪਾਇਆ, ਇੰਡੀਵਿਜੁਅਲ ਤੌਰ 'ਤੇ ਵੀ ਲੋਕਾਂ ਨੇ ਬਹੁਤ ਪੈਸਾ ਦਿੱਤਾ। ਅਤੇ ਜਦੋਂ ਸੰਗਤ ਜਦੋਂ ਵੀ ਕਮਿਊਨਿਟੀ ਨੂੰ ਇੱਕ ਵੀ ਅਪੀਲ ਕਰਦੇ ਹਾਂ, ਮੈਂ ਇਸ ਚੀਜ਼ ਨਾਲ ਦਾਅਵੇ ਨਾਲ ਕਹਿ ਸਕਦਾ ਕਿ ਹਰ 3-4 ਹਫ਼ਤੇ ਬਾਅਦ ਅਸੀਂ ਇੱਕ ਅਪੀਲ ਕਰਦੇ ਹਾਂ, ਉਹ ਇਹ ਨਹੀਂ ਕਿ ਗੁਰੂ ਘਰ ਲਈ, ਉਹਦੇ 'ਚ ਇਹ ਵੀ ਹੁੰਦਾ ਵਾ ਵੀ ਕਈ ਵਾਰ ਤੁਹਾਨੂੰ ਕੋਈ ਕਾਲ ਆ ਜਾਂਦੀ ਹੈ ਕਿ ਕਿਸੇ ਦਾ ਕੋਈ ਗਰੀਬ ਆ, ਕਿਸੇ ਦੀਆਂ ਕੋਈ ਬਿਮਾਰ ਆ, ਕਿਸੇ ਦਾ ਕੋਈ, ਸਾਡੇ ਕੋਲ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਨਹੀਂ ਦੇਖਿਆ ਜਾਂਦਾ ਸਿੱਖ ਆ, ਹਿੰਦੂ ਆ, ਮੁਸਲਿਮ ਆ, ਅਸੀਂ ਹਰੇਕ ਕਮਿਊਨਿਟੀ ਦਾ ਜਿਹੜਾ ਵੀ ਸਾਡੇ ਕੋਲ ਕੇਸ ਆ ਗਿਆ ਉਹਨੂੰ ਸਟੱਡੀ ਕਰਦੇ ਹਾਂ ਕਿ ਇਹਨੂੰ ਇਹੋ ਜਿਹੀ ਜ਼ਿਆਦਾ ਤੁਰੰਤ ਲੋੜ ਆ, ਅਸੀਂ ਉਹਦਾ ਇੱਕ ਕੇਸ ਲੈ ਕੇ ਸੰਤ ਕੋ ਜਾਂਦੇ ਹਾਂ ਕਿ ਇਹਦੇ ਵਾਸਤੇ ਆਪਾਂ ਨੂੰ ਇੰਨੇ ਪੈਸੇ ਚਾਹੀਦੇ ਆ, ਠੀਕ ਆ, ਜਿੰਨੇ ਵੀ ਤੁਸੀਂ ਪੈਸੇ ਦਿਓਗੇ
जदों पाकिस्तान 'च फ्लड आया उदों आपां इत्थे पाकिस्तान कम्यूनिटी नूं सपोर्ट कीता। साढ़े इंडिया दे विच जिस टाइम दे उपर होए आ उस टाइम दे उपर भी उत्थे भी हैल्प कीती। सो जिन्नी भी कोई भी कंट्री बिना किसी भेदभाव के जिहड़ा ये आपां जिहड़ा उह पैसे हरेक नूं करके दिंदे रहे। अपना अपने फ्लड आया उत्थे $30,000 जिहड़ा हिस्टर दे वास्ते भी इकट्ठा कीता जिहड़े उत्थे फ्लड आए सी। कोविड के भी मैंने पता लग्या कि सोसायटी के वालों काफ़ी लोगों की मदद की गई है, चाहे फूड पैकेट्स होन या होर चीज़ा है दिखाई गई ने। इस वे आप न्यूजीलैंड नंबर वन से जो फूड प्रोवाइड करने के संस्थावं रही और कई लोग जिदा कहें कि असं सिर्फ लंगर वाले बन गए। मैं उन्होंने दसना चाहता बाहरले कंट्रिया इंडिया बहुत फर्क है। इन देशों के 2% भी नहीं, उत्तर दो है इतने 2% भी नहीं होंगे पूरी गिणती का। तो पूरे न्यूजीलैंड किसी पार्ट से चले जाओ तो दस्तार देख के दसनगी कि यह सिख है, क्योंकि तुम इस कंट्री ना तो सर्व कर रहे हो कोई वर्ल्ड वार न ना कोई होर जो इस वे कर रहे हो। उत्थे तुम दसन लिये कोई ना कोई कि तुम इस कंट्री लिए की तुहाडी देण आ वह जरूरी है। तो वह जिहड़ी देण आ वह तुम ता ही दस सकते हो अगर तुम कुछ वो वास्ते वड्डा योगदान पा रहे हो। ताकि नैशनल मीडिया ने सिखा इतने बहुत वधिया प्रजेंट किया कि इन्होंने की कंट्री लिए किया। और जो 3,000 की लाइन लगातार एक दिन च लगती सी कि सानू फूड पार्सल वास्ते, क्योंकि सब तो बेस्ट फूड पार्सल ने प्रोवाइड किए। इतने प्राइम मिनिस्टर भी आए हैं, सरकारी अफसर बैठन उठना है मंत्रियों के नाल। साडी कम्यूनिटी के चंगे प्रभाव की गए उन्होंने इस गल का कह लो कि किस तरह का असर पिया जो असं काम किए। न्यूजीलैंड फर्स्ट टाइम कल्ली पंजाबी नहीं, सिख नहीं, इंडियन नहीं, पूरे एशियन ऑर्गेनाइजेशन के जो इन्होंने एक एक अवार्ड रखा हो जिन्हों इन्होंने रखा न्यूजीलैंड फूड हीरोज अवार्ड जी। वो फूड हीरोज अवार्ड वास्ते वोटा पवाइया जाए पूरे न्यूजीलैंड तो कोई भी कितों भी वोट पा सकता। अच्छा। तो जो लड़की ने सू गल दसी कि सू भी नहीं पता साडा ना कदों तो किमें वास्ते नॉमीनेट होया। जो नौ गया तो उन्हें कहा कि जो असी पहली 2500 वोट गिनी सी ना तो उस टाइम के उपर 70-80 वोटा सिर्फ जड़िया दूजे पासे सारे गई, बाकी जिहड़ी वोट अं कढ रहे सारी जी सी सिखानू जा रही थी। अच्छा। तो उन्होंने फिर उस टाइम के उपर ए ना जो है रख के न्यूजीलैंड फूड हीरोज अवार्ड जो सिखा दिता, जिद वास्ते उन्होंने साड़ी टीम बुलाया उत्थे कि असं यह दे रहे। तो जो अवार्ड मिले फिर एप्रीशिएशन करने वास्ते प्राइम मिनिस्टर हो गए, ओपोजिशन लीडर हो गया, दूजिया पार्टियां के लीडर हो गए, घर आप आए एप्रीशिएट करने वास्ते कि भी अगर ही इन्हों का एक बहुत बड़ा योगदान है देश में। धर्म के नाते दलजीत सिंह जी एक चीज़ मैं वेखी है, सब तो औखी सेवा धार्मिक कार्य करने हैं, क्योंकि माफ़ करो कि मेरे अगे की घरे भी ना चलती होगी तो गुरु घर दखल लाजमी दिंदा या गुरु घर के मोढ़ी तो प्रधान से सुभाविक है, बड़ी सीधी जी गल है। फिर एलीगेशन लगते हैं भी ये ठग है, ये चोर है, ये गोलक का पैसा खाते हैं, ये ग्रांटा च घपला करते हैं जी। ये तमाम एलीगेशन थोड़े तो भी लगते होंगे सुभाविक है, ये सारिया चीज़ों जस्टिफाई किमें करते हो तो कम्यूनिटी इस गल का जवाब मंगती है कदे। मैं तुम्हें एक गल उदा वैसे पहली बड़ी सिंपल ये वास्ते ये गल है कि यह एलीगेशन हरेक कोई भी साढ़े हो गए हरेक आने ही होंगे जो एलीगेशन है। पर तुसी अगर एक चीज़ लैके गुरु घर दे विच चलदे हो कि आम तौर पर साल दो साल बाद हरेक प्रबंधक की धोण दे विच किला जिहड़ा वो आ जांदा कि वो धोणे चक के ही संगत अगे तुरदा। मैं हमेशा ये कहिंदा नाल दिआं नूं कि अरदास ये करके तो करो कि तुहाडी जिहड़ी धोण आ हमेशा संगत अगे झुक के ते तुसी नमाणे बन के ही सेवा करो। बेशक तुसी साल कर लो चाहे तुसी 30 साल कर लो, जे जिद्दण तुहाडी धोण च किला फस गया एक गल याद रखो उदण लोकां नूं भी एलीगेशन लाउण दी लोड़ नहीं पैणी है ना उदण, क्योंकि एक जिहड़ी सर्व समर्थ जिहड़ी कला आ उह आपणे आप वर्त। कहिंदे परमात्मा ने बंदे नूं खत्म करना होवे उहनूं हौमे दे दिंदा बंदा अपने आप खत्म हो जांदा। जी बिल्कुल जी। तो उहदे फिर बहुत ज्यादियां ही देखिया साडे ते कई तरह दियां चढ़ाइयां कर करके बड़ा कुछ होया। पर मैं इहनां नूं इह कहिंदा हैगा कि तुसीं जे अरदास करके इन्नी करदे हो कि असीं गलत आ ते परमात्मा सानूं बख्शी ना, ते जे असीं सही आ ते सानूं किसे अगे जाण दी लोड़ ना। ठीक है, उहदे च सतगुरु ने हर वार रख्या भी आ ते भरोसा बहुत है अकाल पुरख दे उपर। नाल इह जरूर अहीं कर रहे कि मैं जिवें हुण अज वी कह रहा कि जिहड़े इत्थे भी मेरे नाल दे आए हुए आ उन्होंने भी सारे ने आपो अपने घर जिहड़े आपो अपने हरेक सोचता मैं आह करा मैं आह करा मैं इन्ने घर बनावा मैं प्रॉपर्टी बनावा। मैं अज भी गुरु घर खड़ा कदी दिल दे विच इह चीज़ां नहीं लैके आउंदियां कि इह चीज़ां बनाउणियां। मैं हमेशा ये सोचता कि साडा भाईचारे का इस आने वाले समय के जिहड़े साडे छोटे बच्चे वह प्राउड फील करन कि आह सिखां ने साडे लई जिहड़ा साड़ी पहली पनीरी साड़े लिए करके गई है। तो मैं इस चीज़ में सोचता कि हरेक की जिंदगी बहुत एक छोटी जिंदगी आ, यह जिंदगी ने पता नहीं कदों चले जाना तो ये जेडे थोड़े सारे पै इत रह जाने। पर जो लोग कह दें भी इन्हें दुकानदारी चलती है, हाँ जी, ये सहन शक्ति कितों लैके आने
ਪੇਸ਼ੈਂਸ ਜਿਹੜੀ ਇਹਦੇ ਵਿੱਚ ਨਾ ਇਹ ਪਰਮਾਤਮਾ ਇਹ ਬੰਦੇ ਦੇ ਹੱਥ ਵਾਸੀ ਨਹੀਂ ਗਾ ਪੇਸ਼ੈਂਸ ਜਿਹੜੀ ਆ ਤੁਸੀਂ ਨਾਲੇ ਕੋਈ ਹੋਰ ਨਹੀਂ ਕਹਿੰਦਾ ਸਾਡੀ ਕਮਿਊਨਿਟੀ ਦੇ ਲੋਕ ਹੀ ਇਹ ਗੱਲ ਕਰਦੇ ਆ ਨਾ ਅਕਸਰ ਪਰ ਮੈਂ ਕਹਿੰਦਾ ਕਿ ਜੇ ਤੁਸੀਂ ਜੇ ਇੰਨਾ ਹੀ ਕਹਿ ਦਿਓ ਕਿ ਇਹ ਮੈਨੂੰ ਨਹੀਂ ਕਿਹਾ ਇਹ ਗੁਰੂ ਘਰ ਨੂੰ ਕਿਹਾ ਠੀਕ ਹੈ ਹੁਣ ਆਪਾਂ ਕਿਸੇ ਨੂੰ ਗਾਲ ਵੀ ਕੱਢਦੇ ਹਾਂ ਉਹਦਾ ਜਵਾਬ ਤੁਸੀਂ ਗਾਲ 'ਚ ਦੇਣੇ ਇਹਦਾ ਮਤਲਬ ਹੈ ਫਰਕ ਤੁਹਾਡੇ ਉੱਪਰ ਜਿਹੜਾ ਤੁਹਾਡੇ 'ਚ ਤੋਂ ਉਹਦੇ 'ਚ ਤੁਹਾਡਾ ਕੋਈ ਨਹੀਂ ਗਾ ਇੱਕ ਲੈਂਗੁਏਜ ਤੁਹਾਡੀ ਕਿਉਂਕਿ ਲਿਪੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਦਿੱਤੀ ਹੋਈ ਹੈ ਮੈਂ ਕਹਿੰਦਾ ਹੁੰਦਾ ਕਿ ਮੇਰੇ ਮੂੰਹੋਂ ਤੁਸੀਂ ਕਦੀ ਕਿਸੇ ਨੂੰ ਇੱਦਾਂ ਗਾਲ ਵੀ ਨਹੀਂ ਸੁਣੋਗੇ ਮੈਂ ਕਿਸੇ ਨੂੰ ਇੱਦਾਂ ਹੱਸਦੇ 'ਚ ਵੀ ਕਿਸੇ ਨੂੰ ਗਾਲ ਕੱਢਦੇ ਸੁਣਾ ਤਾਂ ਮੈਂ ਉਹਨੂੰ ਇਹ ਕਹਿੰਦਾ ਹੁੰਦਾ ਕਿ ਇਹ ਤੁਹਾਡੀ ਜ਼ਬਾਨ 'ਤੇ ਆਉਣੀ ਸ਼ੁਰੂ ਹੋ ਗਈ ਹੈ ਇਹ ਰਸਨਾ 'ਚ ਤਾਂ ਇਹ ਹੌਲੀ ਹੌਲੀ ਹੋਰ ਵੀ ਖਰਾਬ ਕਰੂਗੀ ਤੁਸੀਂ ਆਪਣੀ ਜ਼ਿੰਦਗੀ 'ਚ ਕੁਛ ਤਾਂ ਅਸੂਲ ਬਣਾ ਕੇ ਚੱਲੋ ਕਿ ਜਦੋਂ ਪ੍ਰਬੰਧਕਾਂ 'ਚੋਂ ਤੁਸੀਂ ਉਨ ਇੰਨਾ ਕੁ ਲੈ ਕੇ ਚੱਲੋ ਕਿ ਤੁਸੀਂ ਘੱਟੋ ਘੱਟ ਪ੍ਰਬੰਧਕ ਹੁੰਦੇ ਹੋਇਆਂ ਤੁਸੀਂ ਕਦੀ ਕਿਸੇ ਦਾ ਮਾੜਾ ਨਹੀਂ ਸੋਚਣਾ ਮਨ 'ਚ ਜ਼ਹਿਰ ਨਾ ਰੱਖੋ ਤੁਹਾਡੀ ਬਹੁਤ ਜਾਣਿਆਂ ਨਾਲ ਨਹੀਂ ਬਣਦੀ ਇਟਸ ਓਕੇ ਇਹ ਜ਼ਿੰਦਗੀ ਆ ਪਰ ਤੁਸੀਂ ਦਿਲ ਦੇ ਵਿੱਚ ਅਗਰ ਜ਼ਹਿਰ ਰੱਖ ਕੇ ਚੱਲੋਗੇ ਤਾਂ ਤੁਹਾਡੇ ਅੰਦਰ ਨਾ ਸੁੱਕ ਨਹੀਂ ਜਾ ਸਕਦੀ ਨਾ ਜਾਪੀ ਜਾ ਸਕਦੀ ਜੇ ਉਹ ਲਜਾਣੀ ਹੈ ਨਾ ਤਾਂ ਜ਼ਹਿਰ ਬਿਲਕੁਲ ਛੱਡ ਦਿਓ ਕੋਈ ਅੱਜ ਮੈਂ ਕਹਿ ਰਿਹਾ ਕਿ ਪੰਜ ਜਥੇਦਾਰ ਤਖ਼ਤ ਸਾਹਿਬ ਦੇ ਇੱਥੇ ਆ ਚੁੱਕੇ ਆ ਸਾਡੀ ਪਹਿਲੀ ਗੱਲ ਏਅਰਪੋਰਟ ਦੇ ਉਤਰਦਿਆਂ ਨੂੰ ਇਹ ਹੁੰਦੀ ਆ ਕਿ ਤੁਸੀਂ ਆ ਰਹੇ ਹੋ ਸਿੱਖਾਂ ਦੇ ਨੁਮਾਇੰਦੇ ਇਸ ਕੰਟਰੀ 'ਚ ਆਇਓ ਤੁਸੀਂ ਉਹਨਾਂ ਨੂੰ ਮਿਲਣਾ ਜਿਹਨਾਂ ਨਾਲ ਸਾਡੀ ਨਹੀਂ ਬਣਦੀ ਅਤੇ ਉਹਨਾਂ ਨੂੰ ਵੀ ਮਿਲਣਾ ਜਿਹਨਾਂ ਦੀ ਸਾਡੀ ਬਹੁਤ ਜ਼ਿਆਦਾ ਮਰਿਆਦਾ ਸਾਰੀ ਸ੍ਰੀ ਅਕਾਲ ਤਖ਼ਤ ਸਾਹਿਬ ਵਾਲੀ ਹਾਂਜੀ ਬਿਲਕੁਲ 25 ਗੁਰੂ ਘਰਾਂ ਦੇ ਅੰਦਰ ਅਸੀਂ ਸਾਰੇ ਗੁਰੂ ਘਰਾਂ ਨੂੰ ਇਹ ਕਿਹਾ ਹੈ ਕਿ ਜਿਹੜੀ ਮਰਿਆਦਾ ਗੁਰੂ ਘਰਾਂ 'ਚੋਂ ਅਕਾਲ ਤਖ਼ਤ ਸਾਹਿਬ ਦੀ ਹੋਵੇ ਤਾਂ ਅਸੀਂ ਹਰੇਕ ਨੂੰ ਇਹ ਵੀ ਕਹਿੰਦੇ ਤੁਸੀਂ ਜਿਹਨੂੰ ਮਿਲਣਾ ਤੁਸੀਂ ਖੁੱਲ੍ਹੇ ਰੂਪ 'ਚ ਮਿਲੋ ਖਾਸ ਤੌਰ 'ਤੇ ਭਾਈ ਨਿਰਮਲ ਸਿੰਘ ਖਾਲਸਾ ਆਏ ਉਹਨਾਂ ਨੇ ਇੰਨੀ ਕੁ ਸਿਫਤ ਕੀਤੀ ਸਟੇਜ ਤੋਂ ਤਾਂ ਮੈਂ ਉੱਠ ਕੇ ਉਹਨਾਂ ਨੂੰ ਇਹ ਕਿਹਾ ਮੈਂ ਕਿਹਾ ਭਾਈ ਸਾਹਿਬ ਜੀ ਇਹ ਸਿਫਤਾਂ ਜਿਹੜੀਆਂ ਕਰਨ ਨਾਲੋਂ ਜੇ ਸਾਡੀਆਂ ਤੁਸੀਂ ਕਮੀਆਂ ਦੱਸੋ ਤਾਂ ਅਸੀਂ ਉਹਨੂੰ ਹੋਰ ਕੰਟਰੋਲ ਕਰੀਏ ਤੁਸੀਂ ਖੁੱਲ੍ਹ ਕੇ ਦੱਸੋ ਸੁਖਪ੍ਰੀਤ ਸਿੰਘ ਹੁਣ ਇਸ ਵੇਲੇ ਤੁਹਾਡੀ ਜਿੱਥੇ ਮੈਂ ਇਹਨਾਂ ਨੂੰ ਇਹ ਕਿਹਾ ਮੈਂ ਕਿਹਾ ਤੁਸੀਂ ਸਾਡੀ ਇੱਕ ਵਾਰ ਸੰਗਤ ਦੇ ਵਿੱਚ ਜਾ ਕੇ ਉਹ ਚੀਜ਼ਾਂ ਦੱਸੋ ਕਿ ਇਹ ਕਮੇਟੀ ਗਲਤ ਕੰਮ ਕਰ ਰਹੀ ਤਾਂ ਕਿ ਅਸੀਂ ਇਹ ਨਾ ਆਪਣੇ ਆਪ ਨੂੰ ਸਮਝਣ ਲੱਗ ਕੇ ਹੀ ਪੂਰੇ ਹਾਂ ਅਸੀਂ ਇਹ ਸਮਝੀਏ ਕਿ ਸਾਡੀ ਕਿਹੜੀਆਂ ਚੀਜ਼ਾਂ ਨੂੰ ਅਸੀਂ ਹਜੂਰ ਠੀਕ ਕਰਨਾ ਤੁਸੀਂ ਜਿਵੇਂ ਐਂਜਡ ਸਿੱਖ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਵੀ ਹੈਗੇ ਹੋ ਅਤੇ ਸਪੋਕਸਪਰਸਨ ਸੁਪਰੀਮ ਸਿੰਘ ਸੁਸਾਇਟੀ ਦੇ ਇਹ ਇਲੈਕਟਡ ਅਹੁਦਾ ਹੈ ਕਿ ਸਿਲੈਕਟਡ ਹੈ ਮੈਂ ਅਜੇ ਤੱਕ ਉਹਦਾ ਵੋਟਾਂ ਵਾਲੇ ਉਹਦੇ 'ਚ ਕਿਸੇ 'ਚ ਵੀ ਇਹਨਾਂ ਦੇ ਵਿੱਚ ਜਿਹੜਾ ਵਾ ਉਹ ਨਹੀਂ ਜਿੱਦਾਂ ਖੜ੍ਹੇ ਹੋਣ ਲਈ ਕੋਸ਼ਿਸ਼ ਕਰੀ ਦੀ ਨਹੀਂ ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀ ਜਦੋਂ ਆਏ ਉਸ ਟਾਈਮ ਦੇ ਉੱਪਰ ਗੁਰੂ ਘਰਾਂ 'ਚ ਆਮ ਕੰਮ ਚੱਲਦਾ ਸੀ ਕਿ ਸਾਰੇ ਜਿਹੜੇ ਮੈਂਬਰ ਸੀ ਉਹ ਵੋਟ ਕਰਦੇ ਸੀ ਪਰ ਬਾਅਦ ਦੇ ਵਿੱਚ ਜਦੋਂ ਇਹ ਫੈਸਲਾ ਹੋਇਆ ਕਿ ਆਪਾਂ ਪ੍ਰੈਜ਼ੀਡੈਂਟ ਉਸਨੂੰ ਹੀ ਨੋਮੀਨੇਟ ਕਰੀਏ ਜਿਹੜਾ 3 ਸਾਲ ਘੱਟ ਤੋਂ ਘੱਟ ਕਿਚਨ ਦੇ ਵਿੱਚ ਜਾਂ 3 ਸਾਲ ਜਿਹੜਾ ਗਰਾਊਂਡ ਦੇ ਵਿੱਚ ਕੰਮ ਕਰਕੇ ਸੇਵਾ ਕਰਕੇ ਜਿਹੜਾ ਫਿਰ ਉਹ ਆਪਣਾ ਨਾਂ ਕੋਈ ਉਹਦਾ ਦਿੰਦਾ ਨੋਮੀਨੇਟ ਤਾਂ ਉਹੀ ਲਿਆ ਜਾਵੇ ਹੁਣ ਜੇ ਕੋਈ 8 ਸਾਲ ਕਰਦੇ ਨੂੰ ਹੋ ਗਿਆ ਤਾਂ ਉਹਨੂੰ 6 ਵਾਲਾ ਉਹਨੂੰ ਜਿਹੜਾ ਚੈਲੇਂਜ ਹੀ ਨਹੀਂ ਕਰ ਸਕਦਾ ਸੋ ਉਸ ਕਰਕੇ ਹੁਣ ਪਿਛਲੇ ਮੇਰਾ ਖਿਆਲ ਆ ਵੀ 1.5 ਸਦੀ ਆਪਾਂ 1.5 ਸਦੀ ਕਹਿਣ ਦੀ ਡੇਢ ਆਪਾਂ ਦਹਾਕਾ ਕਹਿ ਲਈਏ 15 ਕੁ ਸਾਲ ਦਾ ਟਾਈਮ ਆ ਜਿਹਦੇ ਵਿੱਚ ਕੋਈ ਵੀ ਮੈਂਬਰ ਜਿਹੜਾ ਸਾਡੇ ਕੋਲ ਇਹੋ ਜਿਹਾ ਨਹੀਂ ਆਇਆ ਵੀ ਆਹ ਆ ਗਿਆ ਤਾਂ ਉਹਦੀ ਜਗ੍ਹਾ 'ਤੇ ਕੋਈ ਦੂਸਰਾ ਆ ਗਿਆ ਹੁਣ 12 ਸਾਲ ਵਾਲੇ ਨੂੰ 10 ਸਾਲਾ ਚੈਲੇਂਜ ਨਹੀਂ ਕਰਦਾ ਉਹਨੂੰ ਪਤਾ ਅਗਲੀ ਵਾਰ ਨੂੰ ਮੇਰੀ ਵੀ ਮੈਂ ਵੀ ਸੇਵਾ ਲੈ ਸਕਦਾ ਪਰ ਜਿਹੜਾ 3 ਸਾਲ ਸੇਵਾ ਕਰ ਗਿਆ ਉਹ ਝੋਕੀ ਇੰਨਾ ਜਾਂਦਾ ਕਿ ਉਹ ਕਹਿੰਦਾ ਮੈਂ ਪ੍ਰਧਾਨ ਬਣਨਾ ਹੀ ਨਹੀਂ ਅੱਛਾ ਅਤੇ ਇਸ ਕਰਕੇ ਸਾਨੂੰ ਫੜ ਕੇ ਲਿਆਉਣਾ ਪੈਂਦਾ ਹਰ ਵਾਰ ਕਿ ਪ੍ਰੈਜ਼ੀਡੈਂਟ ਕਿਹਨੇ ਬਣਨਾ ਇਹ ਸੱਚ ਜਾਣਿਓ ਹਾਂ ਵੀ ਕੋਈ ਵੀ ਪ੍ਰਧਾਨ ਬਣਨ ਲਈ ਰੈਡੀ ਨਹੀਂ ਹੁੰਦਾ ਅਸੀਂ ਫੜ ਕੇ ਲਿਆਉਂਦੇ ਹਾਂ ਕਿ ਪ੍ਰਧਾਨ ਕਈ ਐਵੇਂ ਵੀ ਕਹਿੰਦੇ ਆ ਕਹਿੰਦੇ ਵੀ ਇਸ ਸੁਸਾਇਟੀ 'ਚ ਤਾਂ ਬਾਦਲਾਂ ਹੋਊ ਕਹਿੰਦੇ ਦਲਜੀਤ ਸਿੰਘ ਦੀ ਚੱਲਣੀ ਆ ਬਸ ਹੋਰ ਕਿਸੇ ਦੇ ਵੱਸ ਨਹੀਂ ਹੈ ਲੋਕ ਤੁਹਾਨੂੰ ਮੁਹੱਬਤ ਕਰਦੇ ਆ ਜਾਂ ਕੀ ਚੱਕਰ ਹੈ ਮੈਂ ਇਹ ਕਹਿੰਦਾ ਕਿ ਜੇ ਤੁਸੀਂ 800 ਮੈਂਬਰ ਨੂੰ ਇਸ ਢੰਗ ਨਾਲ ਸੰਭਾਲ ਕੇ ਰੱਖਿਆ ਕਿ ਤੁਸੀਂ ਉਹਨਾਂ ਦੀ ਲੁੱਕ ਆਫਟਰ ਕਰਦੇ ਹੋ ਉਹਨਾਂ ਨੂੰ ਇਹ ਪਤਾ ਕੰਮ ਸਹੀ ਹੋ ਰਿਹਾ ਤੁਹਾਡੀ ਟੀਮ ਦੇ ਉੱਪਰ ਅਗਰ ਜਿਹੜਾ ਪ੍ਰਾਊਡ ਫੀਲ ਕਰਦੇ ਆ ਤਾਂ ਮੈਂ ਇਹ ਗੱਲ ਕਹੂੰਗਾ ਕਿ ਕੋਈ ਵੀ ਨਾਂ ਲੈ ਲਓ ਚਾਹੇ ਉਹਨਾਂ ਨੂੰ ਬਾਦਲਾਂ ਦਾ ਨਾਂ ਲੈ ਲਓ ਚਾਹੇ ਤੁਸੀਂ ਕੋਈ ਵੀ ਮੈਂ ਕਹਿੰਦਾ 100 ਗੁਣਾ ਚੰਗੀ ਗੱਲ ਹੈ ਠੀਕ ਹੈ ਤੁਸੀਂ ਉਸ ਸੰਸਥਾ ਲਈ ਤਾਂ ਅਗਰ ਇੱਕ ਬਹੁਤੇ ਲੋਕ ਕੰਪੀਟੀਸ਼ਨ ਲੈ ਕੇ ਚੱਲ ਜਾਂਦੇ ਕਿ ਉਹ ਸੰਸਥਾ ਨੇ ਆਹ ਕਰ ਦਿੱਤਾ ਇਹ ਕਰ ਦਿੱਤਾ ਇਹ ਕਰਤਾ ਹੁੰਦਾ ਸਾਡੇ ਇਸ ਤਰ੍ਹਾਂ ਮੈਂ ਇਹ ਕਹਿੰਦਾ ਕਿ ਤੁਸੀਂ ਉਹ ਵੀ ਕਰਕੇ ਤਾਂ ਦਿਖਾ ਦਿਓ ਹਾਂ ਕਿ ਵੀ ਇਹ ਕੰਮ ਹੋਇਆ ਜਾਂ ਕੋਈ ਆਣ ਕੇ ਹੁਣ ਵੀ ਕਹਿ ਦਿਓ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿ ਦਿੰਦਾ ਕੋਈ ਇਹ ਕਹਿ ਦੇਵੇ ਕਿ ਜੋ ਚੱਲ ਰਿਹਾ ਮੈਂ ਆਹ ਸਾਲ ਦੇ ਵਿੱਚ ਅਗਲੇ ਸਾਲ 'ਚ ਸਾਨੂੰ ਸੇਵਾ ਦਿਓ ਮੈਂ ਇਹਦੇ ਨਾਲੋਂ ਜ਼ਿਆਦਾ ਕਰੂੰਗਾ ਪਰ ਮੈਨੂੰ ਇਹ ਗੱਲ ਦੱਸੋ ਤੁਸੀਂ ਜਿਹੜੀਆਂ ਗੱਲਾਂ ਤੋਂ ਤੰਗ ਪਰੇਸ਼ਾਨ ਹੋ ਕੇ ਤੁਸੀਂ ਇੱਥੇ ਆਏ ਸੀ ਹਾਂਜੀ ਜੇ ਮੈਂ ਗਲਤ ਨਾ ਹੋਵਾਂ ਦਰੁਸਤ ਕਰਿਓ ਤੁਹਾਨੂੰ ਲੱਗਦਾ ਨਹੀਂ ਕਿ ਉਸ ਤੋਂ ਵੱਡੇ ਪੱਧਰ 'ਤੇ ਇੱਥੇ ਇੰਟਰੋਡਿਊਸ ਹੋ ਗਈਆਂ ਬਰਾਬਰ ਕਰਨੀਆਂ ਚੀਜ਼ਾਂ ਦੂਜੇ ਨੂੰ ਥੱਲੇ ਲਾਉਣਾ ਹੈ ਕੰਪੀਟੀਸ਼ਨ ਕਰਨਾ ਹੈ ਤੁਸੀਂ ਸਾਨੂੰ ਇਕੱਤਰ ਹੋਣ ਦੀ ਗੱਲ ਤਾਂ ਕਹਿੰਦੇ ਹੋ ਪਰ ਮੈਂ ਵੇਖਿਆ ਕਿ ਇੱਥੇ ਕਿਉਂ ਨਹੀਂ ਇਕੱਤਰ ਹੋ ਰਹੀ ਇੱਥੇ ਤਾਂ ਸਾਡੀ ਪਾਪੂਲੇਸ਼ਨ ਬੜੀ ਘੱਟ ਹੈਗੀ ਆ ਚਲੋ ਉੱਥੇ ਤਾਂ ਕੰਮ ਔਖਾ ਹੋ ਗਿਆ ਪਰ ਇਹ ਸਾਰੀਆਂ ਚੀਜ਼ਾਂ ਇੱਥੇ ਵੀ ਇੰਟਰੋਡਿਊਸ ਹੋ ਗਈਆਂ ਕਦੀ ਤੁਸੀਂ ਵਿਚਾਰ ਕੀਤਾ ਕਿ ਇੱਕ ਝੰਡੇ ਦੇ ਥੱਲੇ ਬੰਦੇ ਇਕੱਠੇ ਕਰ ਲਏ ਜਾਣ ਜਿਹੜੇ ਤਾਂ ਹੈਗੇ ਬਹੁਤ ਜਿੱਦਾਂ ਹੁਣ ਪਹਿਲੀ ਮਿਸਾਲ ਹੈ ਨਿਊਜ਼ੀਲੈਂਡ ਦੇ ਵਿੱਚ ਇੱਕ ਗੁਰੂ ਘਰਾਂ ਦੇ ਸਾਰੇ ਪ੍ਰਬੰਧਕ ਸਿਰ ਜੋੜ ਕੇ ਬੈਠ ਗਏ ਉਹ ਆਪਸ 'ਚ ਹਰੇਕ ਮਸਲੇ 'ਤੇ ਪੰਥਕ ਮਸਲਿਆਂ 'ਤੇ ਉਹ ਬੈਠ ਕੇ ਵਿਚਾਰ ਕਰਦੇ ਆ ਔਰ ਉਹਦੇ 'ਤੇ ਜਿਹੜੇ ਆ ਸਾਰਿਆਂ ਦਾ ਸਰਬਸੰਮਤੀ ਨਾਲ ਡਿਸੀਜ਼ਨ
है ना। इस करके सिर्फ आ जड़ियां चीज़ां चल रही हैं, ये सिर्फ पैसा दिखाउण लई, होर किसी का कोई किसी नाल वैर नहीं गा इत्थे। अच्छा, मेरा आखिरी सवाल है, माइग्रेशन ते थोड़ी काफ़ी पकड़ मनी जाती है, इन्हां समस्यावां दे नाल जुड़े हुए मसले तुसीं काफ़ी कह जांदा कि हल करवाउणे हो, इमीग्रेशन दे नाल संबंधित जिहड़ा थोड़ी सोसाइटी हैगी है, लोगों की किवें मदद कर रही है? देखो जी, जे तो कोई ठीक राय लैके चले तो बहुत काम जिहड़े इस कंट्री दे विच तुसीं लीगली बहुत वधिया कर सकते हो। असीं मैं सौवां नहीं, मैं तुहानूं इदां कहां हज़ारां दे साइज दे नाल जिहड़े आ, मैं अपने तौर ते जे कहां मैं 1810 फैमिलियां नूं जिहड़ियां नूं उहनां नूं सैटल कीता इस कंट्री दे विच, जिहड़ियां कंट्रियां कल नूं इह नहीं जा के कह सकदियां कि इहनां ने कोई इहनां दा स्वार्थ सी। असीं इह सोच के कीता कि जे तुसीं दूजे दा भला कर सकदे हो तां उह बैस्ट है। अज भी जदों हुण साडा कम्यूनिटी भाईचारा आउंदा, सानूं कोई जाणदा भी जिहड़ा, उह भी दूर दा भी जिहड़ा, उह उत्थे हुण घट आ कोई इंडिया च जिहड़ा जिहनूं मैं कहां मैं इहनूं लै के जाणा हुण। पर जिहड़ी साढ़े उत्थे रह गए फैमिलियां इत्थे हुण न्यूजीलैंड च आईयां, वो जदों दसदे सानूं आह प्रॉब्लम्स हैगियां। मैं एक साढ़े फॉर्मर मिनिस्टर है जी मैट रॉबसन, मेरे बड़े अच्छे दोस्त है, तो मेरे ना एक बार गल चलद मैं कह लगा, कहिंदा तैनूं पता मैं तेरा दोस्त कितों बनया? तो मैं उन्होंने पूछा भी नहीं, तो मैंने अगे वर्डिंग यह कि एक बार मैं प्रधानमंत्री कह लगी कि यह बंदा जिहड़ा मैं जदों भी जाती हाँ तो यह मेरे को कम्यूनिटी के मसले लैके आ कहिंदा कि तुम आह क्यों काम जिहड़ा साडी कम्यूनिटी के खिलाफ कर रहे हो, आह काम नूं इदां नहीं इदां करो, साडी कम्यूनिटी की आह समस्या। कहिंदी मैं जिन्हें नूं मिल रही हूँ हरेक अपनी समस्या लैके आउंदा कि मेरा आह केस आ, मैनू आह वोट दे दिओ, मैनू आह दे दिओ, पर इन्हें अज तक कभी आ के अपने बारे नहीं कहा। जिहड़ी मैनू इहदी सब तो बैस्ट गल लगी, यह उन्हें कोर्ट जिहड़ी आ कई थाईं यह गल जिहड़ी उन्हें कीती है, तो मैं इह चीज़ नूं इह समझदा कि जदों तुसीं रिप्रजेंट करदे हो उदों तुसीं एज ए परसन नहीं गे, तुसीं कम्यूनिटी नूं रिप्रजेंट करदे हो, कम्यूनिटी नूं रिप्रजेंट कर रहे हो। तो अज तक हूँ भी आए जिन्हें कल भी आए ओपोजिशन लीडर आए आ, मिनिस्टर इमीग्रेशन आए, दूजे भी आए, ये तुहानूं सामने कभी इन्हों सवाल करके पुछो कि तुहानूं कभी किसी ने कहा कि आन के सानूं आ चीज़ चाहिए? असीं संस्था वालों पास किया हुआ, अं कभी किसी का अवार्ड वास्ते ना भी नोमीनेट नहीं कर सकते। एक रौला यह भी हैगा इतने केंद्र के पैसे पूसे बड़े ले जाते हैं जी, इतने बंदे सदन के वास्ते, तुम भी कभी किसी तो पैसे ले? मैं तो माध्यम से कह रहा जी कि जो लोग सुनते हैं गल वो थोड़े को सीधा तुम फोन करके वो कह दें कि भी इन्होंने पैसे लाए तो तुम उन्होंने चलाओ, है ना। मैं तो गल बड़े अपने आप, मैं बच्चों भी गल करता हूँ, एलीगेशन लाना बहुत सौखी गल है, वो किसी के उपर भी किसी चीज़ पर भी ला दो, कई बार वो तुम जिदा असलीयत का भी नहीं पता होंगे, पर जिहड़ा जे तुहाडे कोल अपने दिलों तुसीं इह सोचा कि मैं माड़ा नहीं कीता, है ना। मैं असीं कई बार उन्हां चीज़ां दे उत्ते फसे भी हाँ हैल्प करदे कि बाद दे विच चीज़ कई दे कई कुछ बन जाता। सो रिक्वेस्ट करते यही यह चीज़ा बेसलैस आ, जिन्ना पैसा जे चीज़ तो बनाना हुंदा तो मिलियन मिलियन डॉलर बन सकते, वो बंदा उठ के मुड़ के समाज यह नहीं कहता भी भाई पैसे दे के ना आओ। अं अजे भी कह रहे हैं कि मैनू जिदन मैं बयान दिता 3 महीने पहला कि साढ़े लोग पैसा ले रहे, जे मदद करनी है तो अपने परिवार की रिश्तेदार की उत्थे गरीबों की करो, जिन्हों लिया जे अज अं कोई पॉलिसी आ गए हैं कि सानू कह रहे कि लेके आओ, आप क्यों पैसा लेके काम कर रहे हैं? पर जो हूँ उन्होंने हूँ तुम रोज़ देखते हो 5 से 10 फैमिलियां बैठिया गुरु घर आके, मैं रख दे मैं रख दे के आ गया, बड़ा इस चीज़ का दुख हो रहा कि जे मैनू अगले दिन ही ओपोजिशन पार्टी कह रहे कि अं पॉलिसी रुकवाने लगे हैं, तो मैं उन्होंने भी कहा मैं बयान रुकवाने लिए नहीं दिता, मैं बयान इस चीज़ को रोकने लिए दिता कि यह चीज़ ना हो। कई लोग ये भी कहते हैं दलजीत सिंह अद्धा इमीग्रेशन मिनिस्टर हैगा, ये संभव किवें हो सके, थोड़ी क्रेडिबिलिटी है उत्थे जां किवें है? मैं अज भी दावे नाल गल कह सकदा, मैं जदों कोई जिहड़ा चैलेंज्ड केस नूं हत्थ पावां मैं गुरु साहब अगे कहिंदा हुंदा कि ए हाथ पाउन लगा भावा, मेरे को मोस्टली केस भी आने जो सारे जवाब दे गए है ना कि नहीं होना है साढ़े बस का रोक नहीं, पर मैं फिर जाके कबड्डी के ग्राउंड भी कहा जाता दलजीत सिंह ने तत्ता तत्ता पासपोर्ट फड़ाता जी। चलो मैं इदा कहना पता नहीं है नहीं है गुण, परमात्मा ने इन्नी कृपा की यह चीज़ा जड़िया ये बहुत पिछे रह जा जड़िया। मैं तो परमात्मा की कृपा ने 50-50 जाने एक एक दिन कहा कि आ 50 जाने ने आना, तो बिना स्पोंसर तो 53 जाने के एक दिन च वीजे भी लगे नहीं। फिर थोड़े को गिदड़ संघी की है सैटिंग सुटिंग है थोड़ी उत्थे उहदे च उहनां नूं इह चीज़ का पता कि साडा जदों इमीग्रेशन जिहड़ा अपना मैनेजर आ वो जाके तुहाडी गवाही दे विच खड़ के गल कह देवे कि यह बंदा मैनूं कहिंदा 1000 बंदे नूं वीजा दे दे ते मैं दे सकदा। अच्छा, क्योंकि मैनूं इह पता कि वी मुड़ जाणगे। हाँ, क्योंकि मुड़ जाणगे, एक प्लस उहनां नूं इह पता कि इस चीज़ का कि इहनां ने कभी भी उहदे उह बंदिआं दा नजायज़ फायदा नहीं चक्किआ उन्होंने कभी भी, क्योंकि मैं हमेशा ये कहना हूँ कि तुम परसनली अपने तौर पर उन्होंने पुछ लो, जे बंदे आए हैं इतने किसी ने 10,000 भी लिया हो अगले दिन बंदे पूरे मैं कहना करना की है पैसे मैंने ये तो दस दौ साढ़े जो बच्चे हो तो इतने इंजीनियर गांव वधिया जॉबा लगे हुए कि करने
है ना। तो जां कई बार बंदे जदों चलो मैं इन्हें कहना चाहुंदा कि ये वो परमात्मा दी देन है। हुण थोड़ी फ्यूचर प्लानिंग की है गुरु घर दी कमेटी दी, तुसीं अगला नवा कदम की पुटन जा रहे हो? मैं सब तो आपां जिहड़ियां फील्डां जिहड़ियां गुरु घर दीआं सारीआं स्पोर्ट्स फील्डां रेडी हो चुकीआं। स्कूल का जिहड़ा साडा प्रोजैक्ट है वह चल रहा कि असीं एक बार अपना स्कूल जिहड़ा उहनूं शुरू कर लईए। फिर दो तीन चीज़ा रही, एक साढ़े हजे बिरद आश्रम का हो रहा क्योंकि इतने हुण जिहड़े बहुत पहलां दे परिवार आए हुए ना मापिआं नूं संभालण दी प्रॉब्लम आ रही है, तो असीं चाहुंदे कि उह कल नूं साडे ते वी दिन आउणे आ गुरु घर के लागे कोई इहो जिही चीज़ होवे जिथे वह बड़े माण नाल रहि सकदे होण, ग्राउंडां बणीआं वह घूम सकदे होण, आ के एक्सरसाइज करन, गुरु घर च लंगर तैयार रहिंदे आ टाइम वह छकण, वह अपनी जिंदगी नूं खुशहाल बनाउण एंड टाइम तक। ये तो बिना साढ़े को हजे एक जिहड़ा मैनू एक बजुर्ग ने जदों आण के गल कही कि काका जी बहुत कुछ बना लिया पर जो पिंड बनाई दा सी असी पुराने समय तो असी पहला सेवे बनाई दे सी तां कि मरन ली जगह अपनी होवे। तुहाडे कोल तो तुसी तां सरकारी जगह लैके मरदे हो, इत्थे जे संस्कार करना तां तुसी कौंसल नूं कोलों परमिट लैंदे हो, तां वी इह तुहाडी अपनी नहीं। तो गल मेरे उह वी रड़कदी हजे वी किसे ना किसे ढंग नाल उह वी पूरी होवे कि इह दो प्रोजैक्ट जिहड़े आउण वाले समें च वी पूरे करीए जी। बहुत बहुत धन्यवाद दलजीत सिंह जी जगबाणी नाल गलबात करन दे लई, थैंक यू वैरी मच। थैंक यू भाजी, बहुत बहुत धन्यवाद तुहाडा जी।